prizes, the bright little moon, the chirping of the birds, and every day a new me and you. A very warm welcome to our chief guest, Mr. Tirath Singh Dhillon, and accompanying him, Mr. Satveer Singh Shan. We welcome sir here to our yearly media fest, Sahaafat 2017, organized by the Department of Mass Communication and Journalism, Mata Gujri College. Our chief guest, Mr. Tirath Singh Dhillon, is basically from Dhilwan districts in Jalandhar. He was awarded as Best Urdu Poet at Youth Festival in 1975. He is a polyglot to various languages, which are Hindi, Urdu, Persian, Punjabi, and Sirahi. In 1983, he was selected as Punjabi newsreader in All India Radio. In 1988, he shifted to Jalandhar as an assistant information officer at PIB. In 1996, he worked as a producer at Air All India Radio, Jalandhar. Same year, he worked as a newsreader in Doordarshan, Jalandhar. Also, he has been a part of social activities. He was the chief advisor of the Dharam Prachar Committee of SGPC. He had been the media in charge at Parimardhana International Gurmat Missionary. He has been awarded with many awards. He has been given the Best Speaker Award by the Prime Minister of India, Sri I.K. Gujral, and President Gyani Jair Singh. It is a big thing, guys. Round of applause for him. He has also been awarded as Lafzada Jadugar by our ex-Chief Minister, Sukhbir Singh Badal. He has also been awarded as Shiromni Panthak Speaker by Jathedar of Sri Akal Takht Sahib. He has also given a lot many awards. Apart from that, he has been awarded by the Punjabi Media Academy, Jalandhar, as Best News Anchor. He has also been awarded as awarded with Media Award in 1995 at Doordarshan. Apart from that, he has also worked on communal amity and brotherhood. He has been often invited to speak on various seminars and conferences. We are privileged to be to call you over here, sir. Thank you so much for coming. So, Saryanu Sashikal ji, main Manpreet Kaur. Sashikal ji, mera naam Bian Singh. Asi MHC MC Park pehle de vidyarthi haan. Itthe patrakari vibhag vallon Media Fest Sahaafat 2017 vich itthe pahunchan te tuhada saryan da tahe dilon swagat karde haan. Ji haan, aakde haan. असी पत्रकारी विभाग वालों बड़े मान नाल कहना चाहते हाँ कि साढ़े विद्यार्थियों ने बहुत ही थोड़े समय के विच अपनी विलखण पहचान बनाई है। मैं थोड़ा अच्छी दसना चाहना कि साढ़े डिपार्टमेंट के विद्यार्थियों ने वक्-वक् अदारियां दे विच वक्-वक् सेवावां निभाए ने। असी कुछ विद्यार्थियों के नाम साझे करांगे जिन्हों एम ए विभाग दूजा विच ही नौकरी मिल गई सी। कि हाल ही समय के विच एम ए विभाग दूजे के विद्यार्थी मनप्रीत सिंह, तलविंदर संधु और कमरपाल सिंह नैशनल चैनल ए टी वी हैदराबाद में असिस्टेंट प्रोड्यूसर वजो नियुक्ति हुई है। मनदीप सिंह सब एडिटर रोजाना स्पोक्समैन के लग चुके हैं। साढ़े विद्यार्थियों की सूची बहुत लंबी है। ये तो वह विद्यार्थी चुनिंदा विद्यार्थी हैं जिन्होंने एम ए के ही नौकरी मिल गई सी। होर बहुत विद्यार्थी हैं जो वक्-वक् अदारियां दे विच अपनियां सेवावां निभा रहे ने। पत्रकारी विभाग माता गुजरी कॉलेज फतेहगढ़ साहब का स्टाफ जिन्हां मुख तौर पर इस फंक्शन के रूह रवान डॉक्टर रीना कौर ढिल्लों और मेरे बहुत अजीज मित्र सरदार यादविंदर सिंह टूर के होर प्रोफेसर साहबान के प्यारे तालिब इलम विद्यार्थियों, सब तो पहला तुहानू फतेह बुलाना है और मुबारकबाद देना है। अज तुहाडे चो शायद बहुत घट नू पता होगा कि अज मुतबर्रक दिहाड़ा है गुरु जी पातशाही श्री गुरु
अंगद देव जी महाराज का प्रकाश उत्सव है। इसके बारे एक शायर ने क्या है, वीना जी, नजरे रहमत से जिधर नानक इशारा कर दिया, जर्रे को सूरज किया, कतरे को दरिया कर दिया, बन के साकी जाम कुछ ऐसे पिलाए आपने, अरे रिंद की क्या बात थी, जाहिर दीवाना कर दिया, हिंदू मुस्लिम एक थे, झगड़े गिले सब मिट गए, अरे बात बंदे की कहाँ, रीठा भी मीठा कर दिया। ऐसे जग गुरु गुरु नानक देव जी ने जब अपनी जोत लहने विच रखी तो उन्हों लहने तो अंगद बना दिता। मैनों तो यह भी नहीं पता कि मैं कदों संसार अवतार धारिया, पर मैं बहुत सारे लोगों के मैसेज या फोन आ रहे भी थोड़ा जन्मदिन है, तो चलो जिन्होंने याद है मैं ये भी खुशी थोड़े तो साझी करना है। वैसे बंदा अपने जन्मदिन मना पर अगे नागे होता जाता। गुरु ग्रंथ साहब की बाणी एक तो आती है कि माँ खुशियां मना कि मेरा पुत वड़ा हो रहा है, उधरों यमराज देख के हसदा भी मेरा बकरा पल रहा है, जल्दी मेरी ग्राही बनेगा। तो मैनू अज इतने आ के ये प्रोग्राम देख के हुण तक की जो परफॉर्मेंस है आ बेअंत, मैं तूर साहब दस रहे थे कि दूरदर्शन लिए सिलेक्ट होया, वरना मैं मन च कह रहा सी क्योंकि मैं दूरदर्शन का एडवाइजर हाँ हाले भी, तो मैं कहता सी इनू आ गरेवाल लड़का थोड़ा कल ही मैं पहली बार देखा आया, थोड़े को टैलेंट बहुत बहुत वधिया साफ सुथरी पेशकारी, जिन्हें भी विद्यार्थी ते विद्यार्थियों ने की है मैं उन्होंने दिली मुबारकबाद देना और सारे लिए एक बारी तुम तालियां हौसला अफजाई कर। गल करते हैं पहला, मेरा ख्याल है मेरा एक खबरों का बुलेटिन रिकॉर्ड है वो जो हम में तुम में करार था तुम्हें याद हो के ना याद हो, वो जो वादा यानी निभाग का तुम्हें याद हो के ना याद हो, वो भुलियाँ विसरियाँ यादा कुछ मैं रिकॉर्डिंग्स करता रहा जिमें सुषमा खरबंदा होंगे साढ़े एक, उन्होंने मेरे नाल तफसीली इंटरव्यू की सी, वो भी मेरे को महफूज पड़ी है पर मैं लिया नहीं सकया। बहुत सारे प्रेस्टीजियस प्रोग्राम जोड़े मैं किए प्राइम मिनिस्टर के नाल और होरना VVIPs नाल, एक अज तक का अनप्रेसीडेंटड कीर्तन दरबार होया सी दूरदर्शन वालों 2008 में आनंदपुर साहब, वो मैं कंडक्ट किया, वो भी मैं लिया नहीं सकया। पर दो चीज़ा मैं थोड़ी नहीं लैके आया, एक कोई खबरों का बुलेटिन किसी मेरे मेहरबान शायकीन चो एक ने रिकॉर्ड किया है, वो तूर साहब को कहांगा प्ले करके मैं भी दिखा दें मेरी नज़र च मैं कि खबर के इस बुलेटिन में तुहाडा स्वागत है। मैं हाँ तीरथ सिंह ढिल्लों, पेश ने हुण तक दीआं खबर। भारतीय पुराण खोज संगठन इसरो ने उस वेले इतिहास सिद्ध दिता जदों अज इस ते राकेट PSLV ने 10 उपग्रह पंध उत्ते पा के एक चुनौती भरिया मिशन मुकम्मल कर लिया। श्री हरिकोटा के सतीश धवन पुराण केंद्र तो सवेरे 9:23 ते दागे जाण पिछों PSLV C9 ने अपना मिशन पूरा करदिआं सारे दे सारे 10 उपग्रह बगैर किसी कमी पेशी तो उन्होंने पंध ते पा दिता। मिशन कंट्रोल केंद्र विखे गदगद होए इसरो के चेयरमैन जी माधव नायर ने ऐलान किया कि यह सचमुच ही यादगारी और इतिहासिक कड़ी है। मिशन पूरी तरह सफल रहा, पहली बार होया कि एको मिशन राही
10 उपग्रह पुलाड़ विच भेजे गए ने। प्रधानमंत्री डॉक्टर मनमोहन सिंह ने अज मुल्क वासियों नूं अगे आउण अते कुड़ियां नूं हर संभव तरीके नाल ताकत सौंपे जाण दा सद्दा दित्ता है। अज सवेरे नवी दिल्ली विच कुड़ियां नूं बचाओ सम्मेलन नूं संबोधन करदिआं डॉक्टर मनमोहन सिंह ने आख्या कि इस संबंधी कार्रवाई घरां चों परिवारां चों अते भाईचारिआं विचों शुरू होनी चाहीदी है। प्रधानमंत्री ने आख्या कि इह समुचे राष्ट्र लई शर्म वाली गल है कि मुल्क विच मुंडिआं दे मुकाबले कुड़ियां दा अनुपात इन्ना ज़्यादा घट है, जबकि भारत उन्हां गिणती दे मुल्कां विचों इक है जिथे आज़ादी तो बाद ही औरतां नूं वोट पाउण दा अधिकार दे दित्ता गया सी। प्रधानमंत्री ने आख्या कि एक पासे मुल्क भर विच 10 लाख तो वध औरतां चुने हुए अहुदिआं उत्ते बैठियां ने अते दूजे बन्ने औरतां नाल इस तरह का विदकरा भी किया जा रहा है। पूर्वी चीन विच अज तड़के 2 मुसाफर गड्डिए दे आपस विच भिड़ जाण नाल मरण वालियां दी गिणती 66 हो गई है। इस तो पहला सरकारी खबर एजेंसी सिनहुआ ने आख्या सी कि इस हादसे विच 247 जने जख्मी होए ने, जिन्हां विचों 51 की हालत गंभीर सी। एक रेल गड्डी बीजिंग तो पूर्वी शहर किंगदाओ जा रही सी जदों शंगदोंग सूबे विच यह हादसा होया। दूजी रेल गड्डी शंगदोंग सूबे दे यंगताई शहर तो नाल लगते सूबे यंगसू जा रही सी। भारत ने अफगानिस्तान के राष्ट्रपति हामिद करजई उत्ते कातलाना हमले की सख्त शब्दों में निखेधी की है। काबुल विच अफगान राष्ट्रपति नूं भेजे गए एक सुनेह विच प्रधानमंत्री डॉक्टर मनमोहन सिंह ने गहरा सदमा प्रगट किया है। प्रधानमंत्री ने आख्या कि उन्होंने यह सुन के बहुत राहत मिली है कि श्री करजई नूं सट फेट नहीं लगी। डॉक्टर सिंह ने आख्या कि अफगानिस्तान के चंगेरे भविख विच मुल्क की अगवाई लई भारत वालों श्री करजई नूं पूर्ण हमायत दी जाएगी। हमले विच एक मैंबर पार्लीमेंट समेत 3 जने मारे गए सन अते 12 होर जख्मी हो गए सन। एक राकेट सीधा उस मंच के सामने आके डिगया जिस उत्ते VIP बैठे सन। सोवियत हमायत वाले राज के खात्मे की 16वीं वरेगंढ के मौके पर किए गए एक समागम दौरान हुए हमले में श्री करजई तो इलावा उन्होंने मंत्रिमंडल के बहुत सारे साथी विदेशी दूत वाल वाल बच गए। पंजाब के मुख चोण दफ्तर वालों जारी एक प्रैस बयान में आख्या गया कि अमृतसर दक्षणी विधानसभा हल्के लिए नोटिफिकेशन आज जारी किया जाएगा। अगले सोमवार तक नामजदगी परचे भरे जा सकेंगे। ये परचे अमृतसर नगर निगम के वधीक कमिश्नर को किसी भी कामकार वाले दिन कार्रवाई की अगवाई मुल्क की संसद के मुखी किम जोंग नाम ने की। श्री किम ने यह मिसाल पहले दौरान पैक दू एक के हवाले की जिसने 1966 के विश्व कप फुटबॉल मैच में उत्तरी कोरिया की नुमाइंदगी की थी जदों ये टीम क्वार्टर फाइनल तक पहुंची सी। प्योंगयांग विच दी 20 किलोमीटर लंबे रूट ते हजारों लोगों ने सड़कों ते गलियां के किनारे खड़े होकर मिसाल का भरपूर स्वागत किया। तो इस दे नाल ही खबरों का बुलेटिन खत्म होया। इजाजत दियो, नमस्कार। हुण आपां गल आईए अज के मुद्दे पर। सैमीनार हैगा पत्रकारी विभाग वालों। पहला आप गल करांगे कि खबर किनू कहा जाता है। खबर खबरां न्यूज़ जदों आप एक दूजे को मिलते हैं ना पिंड च जाके आम तौर पर कहने सुना भी नवी ताजी दूर साहब सुनाओ नवी ताजी की है की गलबात है। ये अनेक तरीकों सवाल पूछा जाता भी आले दुआले की वापरिया। जिहड़ा वापरना है घटनावां का, देखो हो तो दुनिया बहुत कुछ रहा पर जिहड़ा वापर रहा है व्हाट्स हैपनिंग वो न्यूज़ है, वो खबर। हुण बहुत सारे लोग जर्नलिज़म लई जां ब्रॉडकास्टिंग जिहड़ा जाना चाहुंदे उन्होंने मेरी पहला ही हिदायत यह है कि दो चीज़ां रब ने दित्तियां, एक तुसीं आप सुधार कर सकते हो, एक तो है खुदा की देन है जिसको नसीब हो जाए।
ਕਿ ਹਰ ਇੱਕ ਦਿਲ ਕੋ ਕਵੇਂ ਜਾਗਦਾ ਨਹੀਂ ਮਿਲਦਾ। ਅਤੇ ਵੈਸੇ ਸ਼ੇਰ ਕਿਸੇ ਹੋਰ ਰੰਗ 'ਚ ਹੈ, ਪਰ ਇੰਨਾ ਰੱਖੋ, ਖੁਦਾ ਕੀ ਦੇਣ ਹੈ ਜਿਸ ਕੋ ਨਸੀਬਤ ਹੈ, ਉਹ ਹੈ ਬੇਸਿਕਲੀ ਆਵਾਜ਼। ਅੱਜ ਮੈਂ ਤੁਸੀਂ ਨਿਊਜ਼ ਸੁਣਿਆ ਨਾ, ਬੇਸਟ ਵੋਇਸ ਹੋ ਭਾਰੀ। ਮੇਰੀ ਇੱਥੇ ਬੋਲਣ ਲਈ ਹੋਰ ਆਵਾਜ਼ ਹੈ। ਜਦੋਂ ਮੈਂ ਰੇਡੀਓ 'ਤੇ ਖਬਰਾਂ ਆਪਣੀਆਂ ਸ਼ੁਰੂ ਕੀਤੀਆਂ ਉਦੋਂ ਮੇਰੀ ਆਵਾਜ਼ ਹੋਰ ਸੀ, ਦੂਰਦਰਸ਼ਨ 'ਤੇ ਮੈਂ ਉਸੇ ਆਵਾਜ਼ ਨੂੰ ਕਾਇਮ ਰੱਖਣ ਦੀ ਕੋਸ਼ਿਸ਼ ਕੀਤੀ। ਔਰ ਮੇਰੇ ਰੋਲ ਮਾਡਲ ਸਨ ਮਹਾਨ ਨਿਊਜ਼ ਰੀਡਰ, ਅੰਗਰੇਜ਼ੀ ਵਿੱਚ ਮੈਲਵਿਲ ਡੇ ਮੈਲੋ, ਹਿੰਦੀ ਵਿੱਚ ਦੇਵਕੀ ਨੰਦਨ ਪਾਂਡੇ, ਲੇਡੀਜ਼ ਵਿੱਚੋਂ ਬਹੁਤ ਪਿਆਰੀਆਂ ਦੋ ਆਵਾਜ਼ਾਂ ਵਿਨੋਦ ਕਸ਼ਯਪ, ਹਿੰਦੂ ਵਾਹੀ। ਔਰ ਪੰਜਾਬੀ ਵਿੱਚ ਮੇਰਾ ਸਿਰ ਝੁਕਦਾ ਹੈ ਸਤਿਕਾਰਯੋਗ ਸਰਦਾਰ ਸੁਖਵੰਤ ਸਿੰਘ ਢਿੱਲੋਂ, ਉਹਨਾਂ ਨੂੰ ਮੈਂ ਆਪਣਾ ਗੁਰੂ ਮੰਨਿਆ। ਔਰ ਇੰਨਾ ਆਪਣੇ ਆਪ 'ਚ ਉਸਾਰਿਆ, ਉਹ ਕਹਿੰਦੇ ਇੱਕ ਦਿਨ ਮੈਂ ਸਬਜ਼ੀ ਲੈਣ ਗਿਆ ਜਦੋਂ ਰਿਟਾਇਰ ਹੋ ਗਏ, ਅਤੇ ਆਉਂਦਿਆਂ ਨੂੰ ਕਹਿੰਦੇ ਤੇਰਾ ਬੁਲਟਨ ਆਉਂਦਾ ਸੀ, ਅਤੇ ਮੈਂ ਉਹ ਵਜਾਇਲ ਸੀਗੇ ਨਾ, ਮੈਂ ਉਹਨਾਂ ਦੀ ਬੋਲੀ 'ਚ ਬੋਲ ਕੇ ਦੱਸਦਾ ਮਾਝੇ ਦੀ ਬੋਲੀ। ਉਹ ਆਉਂਦੇ ਵੀ ਮੈਂ ਤੇਰੀ ਇਸ ਤਰ੍ਹਾਂ ਹੋਇਆ ਵੀ ਮੈਂ ਜਦੋਂ ਬਾਹਰੋਂ ਸਬਜ਼ੀ ਲੈ ਕੇ ਆਇਆ, ਆਪਾਂ ਇਹਦੇ ਕਹਿੰਦੇ ਲੈ ਕੇ, ਉਹ ਕਹਿੰਦੇ ਲੈ ਕੇ, ਜਦੋਂ ਮੈਂ ਸਬਜ਼ੀ ਲੈ ਕੇ ਆਇਆ ਅਤੇ ਮੈਂ ਤੇਰੀ ਭਰਜਾਈ ਨੂੰ ਆਖਿਆ, ਮੈਂ ਆਖਿਆ ਵੀ ਇਹ ਮੇਰੀ ਜਿਹੜੀ ਲਾਸਟ ਜਿਹੜਾ ਮੈਂ ਬੁਲਟਨ ਪੜ੍ਹਿਆ ਸੀ ਉਹ ਲਾਇਆ ਵਾ ਟੇਪ। ਉਹ ਆਉਂਦੀ ਨਹੀਂ, ਤੁਹਾਡਾ ਭਤੀਜਾ ਪੜ੍ਹਦਾ, ਕਹਿੰਦੇ ਮੈਨੂੰ ਆਪਣਾ ਪੁੱਤਰ ਮੰਨਦੇ ਸੀ, ਨਾਤੀ ਪੁੱਤਰ। ਉਹ ਕਹਿੰਦੇ ਇੰਨਾ ਆਪਣੇ ਆਪ ਸਮਾ ਲਿਆ ਤੂੰ, ਮੈਂ ਕਿਹਾ ਕਿਉਂਕਿ ਇੱਕ ਤੁਹਾਡਾ ਰੋਲ ਮਾਡਲ ਚਾਹੀਦਾ। ਜਦੋਂ ਮੇਰੀ ਭਰਤੀ ਹੋਈ ਤਾਂ ਮੈਨੂੰ ਜੱਜਸ ਨੇ ਪੁੱਛਿਆ, 463 ਉਮੀਦਵਾਰਾਂ ਵਿੱਚੋਂ ਇੱਕ ਸਿਲੈਕਟ ਕਰਨਾ ਸੀ, ਤਾਂ ਟੈਸਟ ਵਾਜ ਡਨ ਐਟ ਆਲ ਇੰਡੀਆ ਰੇਡੀਓ ਚੰਡੀਗੜ੍ਹ 1982। 403-4 ਜਿਹੜੇ ਸੀ ਉਹਨਾਂ 'ਚੋਂ ਰਿਟਨ ਵਿੱਚ ਨਿਤਰੇ 18 ਵਿੱਚੋਂ ਰੀਡਿੰਗ ਵਿੱਚ 3 ਨਿਤਰੇ ਇਨਕਲੂਡਿੰਗ ਮਾਈ ਸੈਲਫ। ਉੱਥੇ ਤਿੰਨ ਹਾਂਡਾ ਇੱਕ ਹੁੰਦੀ ਸੀ ਕੁੜੀ, ਉਹ ਮੈਂ ਕਿਹਾ ਇਹ 20 ਸਾਲ ਦੀ ਪੜ੍ਹਦੀ ਹੈ, ਨਹੀਂ ਸਿਲੈਕਟ ਹੋਣਾ ਸਾਨੂੰ ਕਿਹਨੇ ਕਰਨਾ। ਕਿਤੇ ਕਿਤੇ ਇਨਸਾਫ ਵੀ ਹੈਗਾ, ਇਹ ਨਹੀਂ ਕਿ ਸਿਫਾਰਿਸ਼ ਹੈ, ਇਹ ਖਾਸ ਤੌਰ 'ਤੇ ਇੱਥੇ ਮੈਂ ਤੁਹਾਨੂੰ ਦੱਸਦਾ ਕਿਵੇਂ। ਫਿਰ ਹੋਈ ਇੰਟਰਵਿਊ, ਇੰਟਰਵਿਊ 'ਚ ਮੈਨੂੰ ਜੱਜ ਸਾਹਿਬਾਨ ਪੁੱਛਣ ਲੱਗੇ ਕਿ ਤੁਹਾਡਾ ਨਾਂ ਕੀ ਹੈ, ਮੈਂ ਕਿਹਾ ਜੀ ਮੇਰਾ ਨਾਂ ਤੀਰਥ ਸਿੰਘ। ਉਹਨਾਂ ਕੋਲ ਬਾਇਓਡਾਟਾ ਹੁੰਦਾ ਨਾ, ਉਹ ਕਹਿੰਦੇ ਆਪਣੇ ਨਾਮ ਕੇ ਸਾਥ ਕੁਛ ਔਰ ਵੀ ਲੱਗਦਾ ਹੈ, ਮੈਂ ਕਿਹਾ ਜੀ ਢਿੱਲੋਂ ਹੈ ਮੇਰਾ ਗੋਤਰ ਹੈ, ਗੋਤ। ਕਹਿੰਦੇ ਉਹ ਆਪਣੇ ਕਿਉਂ ਨਹੀਂ ਬਤਾਇਆ, ਕਿਉਂਕਿ ਸਰਦਾਰ ਸੁਖਵੰਤ ਸਿੰਘ ਢਿੱਲੋਂ ਉੱਥੇ ਪਹੁੰਚੇ ਹੋਏ ਸੀ, ਉਹਨਾਂ ਦੀ ਭਣੀਵੀਂ ਉਸ ਟੈਸਟ ਵਿੱਚ ਸ਼ਾਮਿਲ ਸੀ ਰਹਿ ਗਈ। ਮੈਂ ਕਿਹਾ ਕਿਤੇ ਇਹ ਨਾ ਕਹਿਣ ਵੀ ਸਰਦਾਰ ਸੁਖਵੰਤ ਸਿੰਘ ਢਿੱਲੋਂ ਦੀ ਸਿਫਾਰਿਸ਼ ਲਈ ਆਏ। ਮੈਨੂੰ ਕਹਿੰਦੇ ਇਸ ਗੋਤਰ ਕੇ ਇੱਕ ਔਰ ਬਹੁਤ ਵਰਿਸ਼ਠ ਔਰ ਬਹੁਤ ਸੁਪ੍ਰਸਿੱਧ ਨਿਊਜ਼ ਰੀਡਰ ਹੈ, ਉਨ੍ਹਾਂ ਨਾਮ ਕਿਆ ਹੈ। ਮੈਂ ਕਿਹਾ ਜੀ ਸੁਖਵੰਤ ਸਿੰਘ ਢਿੱਲੋਂ। ਕਹਿੰਦੇ ਉਹ ਆਪਕੇ ਕਿਆ ਲਗਤੇ ਹੈ। ਮੈਂ ਕਿਹਾ ਜੀ ਨਥਿੰਗ ਟੂ ਬੀ, ਇਜ਼ ਨੋ ਵਰੀ ਟੂ ਬੀ, ਮੇਰੇ ਉਹ ਆਈਡੀਅਲ ਹੈ। ਕਹਿੰਦੇ ਜੇ ਤੁਹਾਨੂੰ ਸਿਲੈਕਟ ਕਰ ਲਈਏ ਤਾਂ ਤੁਸੀਂ ਸਟਾਈਲ ਕਿਹਦਾ ਅਪਣਾਓਗੇ। ਮੈਂ ਕਿਹਾ ਜੀ ਮੈਂ 75% ਦਾ ਢਿੱਲੋਂ ਸਾਹਿਬ ਦਾ ਅਪਣਾਊਂਗਾ ਅਤੇ 25% ਮੈਂ ਤੂਰ ਸਾਹਿਬ ਆਪਣਾ ਰੱਖਾਂ, ਆਪਣਾ ਦੋਨਾਂ ਦਾ ਮਿਸ਼ਰਣ। ਹੁਣ ਜਿਹੜੇ ਨਿਊਜ਼ ਸੁਣਦੇ ਰਹੇ ਮੇਰੀਆਂ ਰੇਡੀਓ ਤੋਂ, ਉਹਦੇ ਵਿੱਚ ਮਲਵਈ ਵੀ ਹੁੰਦੀ ਸੀ, ਉਹਦੇ ਵਿੱਚ ਮਾਝੇ ਦੀ ਬੋਲੀ ਵੀ ਹੁੰਦੀ ਸੀ ਕੇਂਦਰੀ ਪੰਜਾਬੀ, ਉਹਦੇ ਵਿੱਚ ਦੁਆਬੇ ਦੀ ਬੋਲੀ ਵੀ ਹੁੰਦੀ ਸੀ, ਉਹਦੇ ਵਿੱਚ ਪੁਆਧ ਦੀ ਬੋਲੀ ਵੀ ਹੁੰਦੀ ਸੀ, ਉਹਦੇ ਵਿੱਚ ਸਰਾਇਕੀ ਵੀ ਹੁੰਦੀ ਸੀ ਅਤੇ ਉਹਦੇ ਵਿੱਚ ਬਾਂਗਰੂ ਬੋਲੀ ਵੀ ਹੁੰਦੀ ਸੀ। ਸਾਰਿਆਂ ਦਾ ਮਿਸ਼ਰਣ ਸਤਨਾਜਾ ਜਿਹਾ ਬਣ ਜਾਂਦਾ ਨਾ, ਵਧੀਆ ਲੱਗਦਾ।
तो यह है कि जदों हुण हुण एक सवाल पैदा होता भी न्यूज़ की बोली कि चाहिए न्यूज़ जदों तुसीं तैयार करनी है चाहे वह अखबार लई है चाहे वह रेडियो लई है चाहे टैलीविजन लई है द लैंग्वेज शुड नॉट बी स्कॉलिस्टिक पड़ताऊ बोली नहीं चाहिए जो आप कहने ना सुनाओ जी रीना जी नविता जी तो उस साधारण बंदे नूं आपां आले दुआले वापरी गल दसनी है तो लैंग्वेज शुड बी सेम जिहड़ी वह बोलता है तो तुसीं बोलदे हो आपस में गलबात करदे कम्यूनीकेट करन दा वह एक साधन है सरल बोली सादा बोली लोग बोली जिहड़ी लोग जीवन के नेड़े है भारी लफ्जा की पड़ताऊ लफ्जा की कोई न्यूज़ वैल्यू नहीं। अच्छा दूसरा मैं एक तो आवाज़ किया दूसरा प्रोनाउंसिएशन तलफुज उच्चारण ये बहुत जरूरी है ब्रॉडकास्टिंग विज़न ने जाना जिहड़ा भी बंदा मंच संचालन करता है बोलता है हुण मैं हैरान है कि 90% मुंडे कुड़ियां कहंदे जी हुण तुसीं खबरां सुनो ये खे नाल है खा उर्दू दो ने एक तो हैगा खैर खैर सुख एक हैगा खाना रोटी खानी खाना एक एक खाना खाना एक खाना भी दो तरह का खाना ते खाना खाना पूर्ति जो खाना बनया ना इंदराज करते हैं अपना वो खाना एक सैक्शन किसी चीज़ का एक खाना इस करके न्यूज़ पढ़ लगे या ब्रॉडकास्टिंग विच तलफ़ुज़ का बहुत ध्यान रखना जरूरी है और लफ्ज़ों को एवें ना धौण बरूड़ी चलो अजकल के मुंडे कुड़ियों को बड़ा शौक है भी विच उदा एक तो उर्दू का लफ्ज़ वार देना कहना भी आता है अमन तो उर्दू के नाल कभी भी ना कहो मैं उर्दू आता है इट इज़ इन द फीमेल टर्म आती है उर्दू जबान आते आते उर्दू मिर्जा गालिब ने किसी ने क्या मैं उर्दू सीखने उर्दू को सीखना चाहता हूँ तो उर्दू कितने दिनों में आ जाएगा उन्होंने कहा मैं तुझे 10 दिन में रवा कर दूंगा मगर उर्दू आती है आता नहीं आती है उर्दू जबान आते आते मगर सीधा तरीके से तो मैं 10 दिन में रवान कर दूंगा मैं जो आलम फाजिल की है उर्दू की तो मैं 20-25 दिन बाद मेरे उस्ताद जी पंडित कृपा राम जी कहेंगे कि लो साहब छुट्टी करो उन्होंने करो तो पहले ही मैंने उन्होंने ऐसे लिखने दिता मैं देखो की लिखा मैं कि एक दिन ऐसा हुआ कि सल्लल्लाहु अलैहि व आलिही वसल्लम बड़े हैरान हो गए ये मुसलमान है थोड़े को नारे देना चाहिए बहुत हजरत बाबा शेख फरीद गंजे शकर को किसी फर्दो बशर ने कैंची अता फरमाई पेट की थी कैंची सिजर वो संकेत है सिंबॉलिक चीज़ है देखो किटी किटी बड़ी गल तो बाबा शेख फरीद गंजे शकर ने बड़े प्यार और शाबाशी से उसको उसका नजराना वापस करते हुए ये फरमाया अपनी मुबारक ज़बान से कि इसकी बजाय मुझे सुई और धागा दो क्यों क्योंकि खुदा के बंदे दुनिया में काटने के लिए नहीं आते जोड़ने के लिए आते मेरा काम लोगों को जोड़ना है कैंची कट देती है ना कैंची तो सूई की एक बार तकरार हो गई लड़ पी है जिमें दराणी जिठाणी वो कहती तू इन्नी कह गई धक जी धक पता हम पुराना पुराने लोग समझते नहीं एक होंगी है जूं तो एक होंगी धक इन्नी कदम हल्की जी
ਤੈਨੂੰ ਜਿਹੜਾ ਟੇਲਰ ਮਾਸਟਰ ਇੱਥੇ ਟਾਂਕੇ ਰੱਖਦਾ ਤੁਰਲੇ ਦੇ ਨਾਲ ਅਤੇ ਮੈਨੂੰ ਪੈਰਾਂ 'ਚ ਰੱਖਦਾ, ਮੇਰਾ ਵਜ਼ਨ ਵੀ ਵੱਡਾ। ਉਹ ਕਹਿੰਦੀ ਭੈਣੇ ਇੰਨੀ ਗੱਲ ਹੈ ਭਾਈ, ਤੂੰ 500 ਦੇ ਸੂਟ ਨੂੰ ਲੀਰਾਂ ਲੀਰਾਂ ਕਰਕੇ ਰੱਖ ਦਿੰਦੀ ਹੈ ਅਤੇ ਮੈਂ ਉਹਦਾ ਸੂਟ ਬਣਾ ਦਿੰਦੀ। ਬਸ ਇਹੀ ਫਰਕ ਜੋੜਨਾ। ਤੋ ਇਸ ਲਈ ਉਹਨਾਂ ਨੇ ਮਤਲਬ ਆਪਕੀ ਛੁੱਟੀ, ਅਬ ਆਪ ਰਵਾਂ ਹੋ। ਕੋਸ਼ਿਸ਼ ਕਰਿਆ ਕਰੋ। ਕਈ ਬੰਦੇ ਕਹਿਣਗੇ ਅੱਜ ਸਰਦਾਰ ਤੀਰਥ ਸਿੰਘ ਢਿੱਲੋਂ ਨੇ ਬਤੌਰ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਇਹ ਬਹੁਤ ਅਤਿਆਚਾਰੀ ਲਫਜ਼ ਹੈ। ਇਹਨਾਂ ਦੋਨਾਂ 'ਚੋਂ ਇੱਕੋ ਆਊਗਾ, ਜਾਂ ਤਾਂ ਆਊਗਾ ਬਤੌਰ ਲਾ ਲਓ ਜਾਂ ਵਜੋਂ ਲਾ ਲਓ। ਬਹੁਤ ਸਾਰੇ ਖਬਰਾਂ ਜਨਰਲ ਦੀਆਂ ਹੁਣ ਜਿਹੜੀਆਂ ਪੜ੍ਹ ਹੁੰਦੀਆਂ ਨਾ, ਇੰਨਾ ਸੱਤਿਆਨਾਸ਼ ਹੋ ਗਿਆ ਖਬਰਾਂ ਦਾ, ਮੈਂ ਸੁਣ ਕੇ ਹੈਰਾਨ ਹੋ ਜਾਂਦਾ। ਪਰਸੋਂ ਜਿੱਥੇ ਖਬਰ ਆ ਰਹੀ ਸੀ, ਅੱਜ ਚੰਡੀਗੜ੍ਹ ਵਿੱਚ ਨਿਊਜ਼ੀਲੈਂਡ ਪੜ੍ਹ ਰਹੀ ਕੁੜੀ, ਉਹਨੂੰ ਵਿਚਾਰੀ ਨੂੰ ਕੀ ਪਤਾ ਸਕ੍ਰਿਪਟ ਦੇ ਦਿੱਤੀ ਪੜ੍ਹ ਲਈ। ਤੀਰਥ ਸਿੰਘ ਢਿੱਲੋਂ ਤਾਂ ਹੈ ਨਹੀਂ ਵੀ ਚੱਕ ਕੇ ਸਕ੍ਰਿਪਟ ਮਾਰੇ ਉਹਨਾਂ ਦੇ ਪੂਰੇ, ਜਾਂ ਮੈਂ ਆਪ ਪੜ੍ਹਦਾ ਪੜ੍ਹਦਾ ਬਦਲ ਦਿੰਦਾ ਖਬਰ, ਪੜ੍ਹਦਾ ਪੜ੍ਹਦਾ ਬਦਲ ਦਿੰਦਾ। ਔਰ ਉਹ ਖੁਸ਼ ਹੁੰਦੇ ਸੀ। ਇੱਕ ਵਾਰੀ ਖਬਰ ਆਈ ਕਿ ਸਾਡੇ ਸਫਾਰਤਖਾਨੇ ਦੇ ਇੱਕ ਆਲਾ ਕਰਮਚਾਰੀ ਨੂੰ ਪਾਕਿਸਤਾਨ ਦੇ ਲੋਕਾਂ ਨੇ ਕਟਾਪਾ ਲਾਇਆ, ਉਹਨਾਂ ਨੇ ਲਫ਼ਜ਼ ਵਰਤਿਆ, ਉਹਨੂੰ ਪਹਿਲਾਂ ਤਲਬ ਕੀਤਾ, ਫਿਰ ਉਹਦਾ ਬਦਗਰਾਮੀ ਕੀਤੀ ਅਤੇ ਫਿਰ ਉਹਨੂੰ ਉਹਦੀ ਮਾਰ ਕੁਟਾਈ ਕੀਤੀ। ਹੁਣ ਮੈਂ ਕੀ ਪੜ੍ਹ ਰਿਹਾ ਉੱਥੇ, ਮੇਰੇ ਮਨ 'ਚ ਖਿੜ ਗਿਆ ਲਫ਼ਜ਼। ਮੈਂ ਪੜ੍ਹਦੇ ਪੜ੍ਹਦੇ ਪਹਿਲੇ ਲਫ਼ਜ਼ ਪੜ੍ਹਦੇ ਮੈਂ ਕਿਹਾ ਇਸ ਤੋਂ ਬਾਅਦ ਉਹਨਾਂ ਨੇ ਭਾਰਤੀ ਸਫੀਰ ਨੂੰ ਬਾਹਰ ਧੋ ਕੇ ਖੂਬ ਕਟਾਪਾ ਚਾੜਿਆ। ਉਹ ਕਹਿੰਦੇ ਵੀ ਸਵਾਦ ਲਿਆ ਤਾਂ ਇੱਦਾਂ ਲੱਗਾ ਜਿਵੇਂ ਸਾਡਾ ਕਟਾਪਾ ਲਾ ਰਹੇ ਤੁਸੀਂ। ਫਿਰ ਕਈ ਵਾਰੀ ਕਹਿਣਗੇ ਜੀ ਉਹ ਵਾਪਸ ਮੁੜ ਆਇਆ ਜਾਂ ਵਾਪਸ ਪਰਤ ਆਇਆ, ਇਹਦੇ ਵਿੱਚੋਂ ਇੱਕੋ ਹੀ ਲੱਗਣਾ। ਜਿਵੇਂ ਅੰਗਰੇਜ਼ੀ 'ਚ ਕਹਾਂਗੇ ਆਲ ਰਿਟਰਨ ਬੈਕ, ਰਿਟਰਨ ਆਪਣੇ ਆਪ ਵਿੱਚ ਹੀ ਕਮ ਬੈਕ। ਲਫ਼ਜ਼ਾਂ ਦੀ ਚੋਣ ਕਰਨ ਸਮੇਂ ਬਹੁਤ ਸਾਵਧਾਨੀ ਨਾਲ ਧਿਆਨ ਰੱਖਣਾ ਚਾਹੀਦਾ, ਖਬਰਾਂ ਹੋਣ ਚਾਹੇ ਆਮ ਬੋਲੀ ਹੋਣ, ਕਿਉਂਕਿ ਲਫ਼ਜ਼ ਜਿਹੜਾ ਉਰਦੂ ਦਾ ਇੱਕ ਸ਼ੇਅਰ ਹੈ ਕਿ ਚੰਗਾ ਲੱਗੇ ਕਰੇ ਵੀ ਤੂੰ ਤਾੜੀ ਮਾਰਿਆ ਕਰੋ, ਮੈਂ ਕਹਿ ਕੇ ਨਹੀਂ ਬਰਵਾਉਣਾ ਚਾਹੁੰਦੇ ਤਾਂ ਚੰਗਾ ਲੱਗੇ, ਪਰ ਹੈ ਬੜਾ ਵਧੀਆ ਸ਼ੇਅਰ। ਹਮ ਦੁਆ ਲਿਖਦੇ ਰਹੇ, ਅਸੀਂ ਤਾਂ ਦੁਆ ਕਰਦੇ ਰਹੇ ਮਹਬੂਬ ਲਈ। ਹਮ ਦੁਆ ਲਿਖਤੇ ਰਹੇ ਔਰ ਵੋ ਦਗਾ ਪੜ੍ਹਤੇ ਰਹੇ, ਏਕ ਨੁਕਤੇ ਨੇ ਮੁਝੇ ਮਹਿਰਮ ਸੇ ਮੁਜਰਮ ਕਰ ਦਿਆ। ਇੱਕ ਨੁਕਤਾ ਹੁੰਦਾ ਇੱਦਾਂ, ਉਹਨੂੰ ਉੱਤੇ ਲਾ ਦਿਓ ਤਾਂ ਉਹ ਬਣ ਜਾਂਦਾ ਖੁਦਾ, ਖੁਦਾ ਇੰਨਾ ਉਹਨੂੰ ਨੁਕਤਾ। ਉਹਨੂੰ ਚੱਕ ਕੇ ਥੱਲੇ ਲੈ ਆਓ, ਥੱਲੇ ਪਾਸੇ ਲਾ ਦਿਓ, ਉਹ ਬਣ ਜਾਂਦਾ ਜੁਦਾ, ਇੱਕੋ ਨੁਕਤਾ। ਤਾਂ ਹੀ ਕਹਿੰਦੇ ਗੱਲ ਇੱਕ ਨੁਕਤੇ ਵਿੱਚ ਮੁੱਕਦੀ ਹੈ, ਬਾਬਾ ਬੁੱਢੀ ਸਾਹਿਬ ਦਾ ਕਲਾਮ ਇੱਕ ਨੁਕਤੇ ਦੀ ਗੱਲ ਹੁੰਦੀ। ਇਸ ਕਰਕੇ ਭਾਸ਼ਾ ਸਰਲ, ਲੋਕ ਜੀਵਨ ਦੇ ਨੇੜੇ, ਔਰ ਠੇਠ ਮਾਂਝੀ ਹੋਈ। ਮੈਂ ਸਮਝਦਾ ਹਾਂ, ਦੇਖੋ ਮੈਂ ਐਵੇਂ ਗੱਪ ਮਾਰਾਂ, ਮੈਂ ਤਾਂ ਨਹੀਂ ਹਾਲੇ ਤੱਕ ਪੜ੍ਹੀ, ਪਰ ਜਿਹਨੇ ਜਿਹਨੇ ਹੀਰ ਵਾਰਸ਼ਾ ਪੜ੍ਹੀ ਹੈ ਉਹ ਫਿਰ ਸੱਤਾ ਪੁੱਤਣਾ ਦਾ ਦਾਰੂ ਹੋ ਗਿਆ ਤੂਰ ਸਾਹਿਬ, ਐਸਾ ਉਹਦੇ ਵਿੱਚ ਗਿਆਨ ਭਰਿਆ ਹੋਇਆ। ਔਰ ਇਹ ਤਾਂ ਹੋਈ ਨਾ ਦੁਨਿਆਵੀ ਗੱਲ, ਪੰਜਾਬੀ ਤਹਿਜ਼ੀਬ ਤਮੱਦਨ ਦੀ, ਪੰਜਾਬੀ ਸੱਭਿਆਚਾਰ ਦੀ, ਪੰਜਾਬੀ ਕਲਚਰ ਦੀ, ਪੰਜਾਬੀ ਸੰਸਕ੍ਰਿਤੀ ਦੀ, ਪੰਜਾਬੀ ਰਹਿਤਲ ਦੀ, ਪੰਜਾਬੀ ਅੰਗ ਦੀ, ਪੰਜਾਬੀ ਜੀਵਨ ਜਾਂਚ ਦੀ। ਅਤੇ ਕੋਈ ਕਹਿੰਦੇ ਲਫ਼ਜ਼ ਬੋਲਦੇ ਮੈਂ, ਤੁਹਾਨੂੰ ਕੋਈ ਲਫ਼ਜ਼ਾਂ ਦਾ ਬਹੁਤ ਭੰਡਾਰ ਚਾਹੀਦਾ। ਤਾਂ ਮੈਂ ਬੋਲਦਾ ਸੀ ਨਾ, ਮੈਂ ਬੜੇ ਪਿਆਰ ਨਾਲ, ਬੜੀ ਮੁਹੱਬਤ ਨਾਲ, ਬੜੇ ਇਤਰਾਮ ਨਾਲ, ਬੜੀ ਅਕੀਦਤ ਨਾਲ, ਬੜੀ ਅਜ਼ਮਤ ਨਾਲ, ਬਾ ਅਕਬਰ ਕਸਾਰੀ, ਬੜੀ ਤਾਜ਼ੀਮ ਨਾਲ, ਬੜੀ ਮੁਰੰਮਤ ਨਾਲ, ਬੜੇ ਖਲੂਸ ਨਾਲ, ਬੜੇ ਉਮਾਹ ਨਾਲ, ਬੜੇ ਉਤਸ਼ਾਹ ਨਾਲ ਗੁਜ਼ਾਰਿਸ਼ ਕਰਦਾ, ਬੇਨਤੀ ਕਰਦਾ, ਦਰਖਾਸਤ ਕਰਦਾ
ਜੋਦਲੀ ਕਰਦਾ ਹੈ, ਅਰਜ਼ੋਈ ਕਰਦਾ ਹੈ ਕਿ ਆਪਣੇ ਪਿਆਰੇ ਅਲਫਾਜ਼ ਨਾਲ ਮੈਡਮ ਰੀਨਾ ਕੌਰ ਢਿੱਲੋਂ ਆਪ ਜੀ ਨੂੰ ਮੁਖਾਤਿਬ ਹੋਣ, ਸੰਬੋਧਨ ਹੋਣ, ਆਪਣੇ ਵਿਚਾਰ ਤੁਹਾਡੇ ਤਾਂ ਪੁੱਜਦੇ ਕਰਨ। ਇਹ ਇੱਕ ਵਾਰੀ ਮੈਂ ਆਪਣੇ ਬ੍ਰਾਡਕਾਸਟਿੰਗ ਜੀਵਨ ਦੀ ਵੱਡੀ ਘਟਨਾ ਤੁਹਾਨੂੰ ਸਾਂਝੀ ਕਰਨ ਲੱਗਾ। ਇਹ ਮੇਰਾ ਇੰਟਰੋਵਰਟ ਬੋਲ ਰਿਹਾ, ਮੈਂ ਲਿਖਿਆ ਮੇਰਾ ਜੋ ਹੈ ਉਹ ਹੁਣ ਪਾਸੇ ਰਹਿ ਗਿਆ। ਮੈਂ ਰੇਡੀਓ ਤੋਂ ਖਬਰਾਂ ਪੜ੍ਹ ਰਿਹਾ ਸੀ, ਲਾਈਵ ਬੁਲਟਨ ਹੁੰਦਾ ਤੁਹਾਨੂੰ ਪਤਾ, ਅਤੇ ਰੇਡੀਓ ਦੀਆਂ ਖਬਰਾਂ ਹੱਥ ਲਿਖਤ ਹੁੰਦੀਆਂ, ਟਰਾਂਸਲੇਟ ਅਸੀਂ ਆਪ ਕਰਦੇ ਹਾਂ, ਇਸ ਕਰਕੇ ਆਪਣਾ ਰੰਗ ਵਿੱਚ ਭਰ ਸਕਦੇ ਹਾਂ। ਟੀ ਵੀ 'ਤੇ ਨਹੀਂ ਹੁੰਦਾ, ਟੀ ਵੀ 'ਤੇ ਪ੍ਰੋਡਕਸ਼ਨ ਵਾਲੇ ਹੋਰ ਹੁੰਦੇ ਆ, ਐਡੀਟਿੰਗ ਵਾਲੇ ਹੋਰ ਹੁੰਦੇ ਆ, ਮਿਊਜ਼ਿਕ ਹੋਰ ਹੁੰਦੇ। ਮੇਰਾ ਇਹ ਸੀ ਕਿ ਮੈਂ ਵੀ ਨਿਊਜ਼ ਆਪ ਇੱਥੇ ਆਪ ਹੀ ਬਣਾਉਂਦਾ ਸੀ, ਦੂਰਦਰਸ਼ਨ 'ਤੇ ਮੈਨੂੰ ਨਹੀਂ ਸੀ ਕਦੇ, ਮਤਲਬ ਤੁਸੀਂ ਆਪੇ ਬਣਾਓ, ਆਪੇ ਪੜ੍ਹੋ, ਆਪੇ ਬੀਜ ਆਪੇ ਹੀ ਆਪੇ। ਉਹ ਮੈਂ ਖਬਰ ਇਹਨਾਂ 'ਚ ਪੜ੍ਹ ਰਿਹਾ ਸੀ, ਰਾਜੀਵ ਗਾਂਧੀ ਵਾਸ ਦੈਨ ਦਾ ਪ੍ਰਾਈਮ ਮਿਨਿਸਟਰ ਆਫ ਇੰਡੀਆ, ਹੀ ਹੈਡ ਬੀਨ ਟੂ ਮਾਸਕੋ। ਉੱਥੇ ਉਹ ਕੁਦਰਤੀ ਖਬਰ ਬਦਲ ਗਈ, ADG ਨਿਊਜ਼ ਖੁਦ ਦੌੜਿਆ ਆਇਆ, ਐਡੀਸ਼ਨਲ ਡਾਇਰੈਕਟਰ ਜਨਰਲ, ਕਹਿੰਦਾ ਆਪਣੀ ਨਿਊਜ਼ ਸਾਰੀ ਬਦਲ ਗਈ ਹੈ ਮੈਡਮ, ਫਟਾਫਟ ਲੈ ਲਓ ਸਭ ਤੋਂ ਚੇਂਜ ਵਰਸ਼ਨ ਤੋਂ। ਉਹ ਸਪੀਡਲੀ, ਤੁਹਾਡੀ ਸਪੀਡ ਬਹੁਤ ਚਾਹੀਦੀ ਹੈ ਟਰਾਂਸਲੇਸ਼ਨ ਦੀ, ਬਹੁਤ ਤੇਜ਼। ਉਹ ਵਿਚਾਰੀ ਬੈਫਲਡ ਹੋ ਗਈ, ਮੈਡਮ ਸੁਰਿੰਦਰ ਪਤਰਾ ਬਹੁਤ ਵੱਡੀ ਨਿਊਜ਼ ਲੀਡਰ ਸੀ, ਔਰ ਮੈਂ ਬਚਪਨ ਤੋਂ ਲੋਰੀਆਂ ਵਾਂਗੂ ਦੀਆਂ ਖਬਰਾਂ ਸੁਣਦਾ ਹੁੰਦਾ ਸੀ। ਉਹ ਮੈਨੂੰ ਕੀ ਕਹਿ ਰਹੀ, ਕੰਪਲੀਮੈਂਟ ਦੇ ਰਹੀ ਹੈ, ਤੁਸੀਂ ਬਾਅਦ ਵਿੱਚ ਦੇਖ ਲਓ। ਉਹ ਹੁਣ ਖਬਰ ਜਦੋਂ ਮੈਂ ਪੜ੍ਹ ਰਿਹਾ ਤਾਂ ਬੈਫਲਡ ਹੋ ਗਈ, ਉਹ ਟਰਾਂਸਲੇਸ਼ਨ ਕਰਨ ਲੱਗ ਪਈ, ਕਾਗਜ਼ ਇੱਧਰ ਉੱਧਰ ਹੋ ਗਏ, ਅਤੇ ਮੈਂ ਲਾਸਟ ਪੇਜ 'ਤੇ ਪੜ੍ਹ ਰਿਹਾ ਪ੍ਰਧਾਨ ਮੰਤਰੀ ਸ਼੍ਰੀ ਰਾਜੀਵ ਗਾਂਧੀ ਨੇ ਮਾਸਕੋ ਵਿੱਚ ਅਖਬਾਰ ਰਿਲੀਜ਼ਾਂ ਨਾਲ ਗੱਲਬਾਤ ਕਰਦਿਆਂ ਆਖਿਆ। ਅੱਗੇ ਜਿਹੜੇ ਮੇਰਾ ਕਾਗਜ਼ ਆ ਗਿਆ ਉਹ 'ਤੇ ਸੀ ਕਿ ਅਰਜਨਟੀਨਾ ਦੇ ਸ਼ਹਿਰ ਬਿਊਨਸ ਆਇਰਸ ਵਿੱਚ ਇੱਕ ਰੌਣਕੀ ਇਲਾਕੇ ਅੰਦਰ ਭਿਆਨਕ ਅੱਗ ਲੱਗਣ ਨਾਲ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ। ਅੱਗ ਬੁਝਾਊ ਦਸਤੇ ਨੇ 8 ਘੰਟਿਆਂ ਦੀ ਮੁਸ਼ਕਲ ਤੋਂ ਬਾਅਦ ਅੱਗ 'ਤੇ ਕਾਬੂ ਪਾਇਆ। ਆਖਰੀ ਖਬਰਾਂ ਮਿਲਣ ਵੇਲੇ ਤੱਕ ਅੱਗ ਪੂਰੀ ਤਰ੍ਹਾਂ ਬੁਝਾਈ ਨਹੀਂ ਜਾ ਸਕੀ, ਅਤੇ ਰਾਹਤ ਅਤੇ ਸੁਰੱਖਿਆ ਅਮਲੇ ਦੇ ਲੋਕ ਕੰਮ ਵਿੱਚ ਲੱਗੇ ਹੋਏ। ਇਹ ਰਾਜੀਵ ਗਾਂਧੀ ਨੇ ਆਖਿਆ, ਇੱਥੋਂ ਤੱਕ ਮੈਂ ਪੜ੍ਹ ਲਿਆ। ਹੁਣ ਮੈਂ ਚੁੱਪ ਕਰਕੇ ਮੈਂ ਦੇਖ ਰਿਹਾ, ਪੈਣੀ ਅੱਖ ਨਾਲ ਦੇਖ ਰਿਹਾ, ਥੋੜ੍ਹੀ ਨਜ਼ਰ ਬੜੀ ਬਾਸ ਚਾਹੀਦੀ ਹੈ। ਐਂ ਮੈਂ ਚੱਕ ਕਾਗਜ਼ ਪਾਸੇ ਦੱਸ, ਮੈਂ ਪੜ੍ਹਿਆ, ਮੈਂ ਕੋਈ ਕਨਫਿਊਜ਼ ਨਹੀਂ ਹੋਇਆ, ਡਰਿਆ। ਮੈਂ ਕਿਹਾ ਪ੍ਰਧਾਨ ਮੰਤਰੀ ਸ਼੍ਰੀ ਰਾਜੀਵ ਗਾਂਧੀ ਨੇ ਮਾਸਕੋ ਵਿੱਚ ਅਖਬਾਰ ਰਿਲੀਜ਼ਾਂ ਨਾਲ ਗੱਲਬਾਤ ਕਰਦਿਆਂ ਆਖਿਆ, ਉਹਨਾਂ ਨੂੰ ਪੂਰਾ ਭਰੋਸਾ ਹੈ ਕਿ ਉਹਨਾਂ ਦੇ ਇਸ ਦੌਰੇ ਨਾਲ ਭਾਰਤ ਅਤੇ ਰੂਸ ਦੇ ਸੰਬੰਧ ਹੋਰ ਜ਼ਿਆਦਾ ਪੱਕੇ ਪੀਲੇ ਹੋਣਗੇ ਅਤੇ ਦੋਵੇਂ ਦੇਸ਼ ਰੱਖਿਆ ਸਮੇਤ ਅਤੇ ਪੁਲਾੜ ਵਿੱਚ ਪਰਿਵਰਤਨ ਸਣੇ ਵੱਖ ਵੱਖ ਖੇਤਰਾਂ ਵਿੱਚ ਅੱਗੇ ਵਧਣ ਲਈ ਸਮਝੌਤੇ ਕਰਨਗੇ, ਜਿਸ ਨਾਲ ਦੋਵਾਂ ਦੇਸ਼ਾਂ ਦੇ ਆਵਾਮ ਨੂੰ ਬਹੁਤ ਜ਼ਿਆਦਾ ਫਾਇਦਾ ਪਹੁੰਚੇਗਾ ਅਤੇ ਦੋਵੇਂ ਦੇਸ਼ਾਂ ਦੀ ਦੋਸਤੀ ਹੋਰ ਜ਼ਿਆਦਾ ਮਜ਼ਬੂਤ ਹੋਵੇਗੀ। ਘੱਟ ਜਦੋਂ ਮੈਂ ਖਬਰਾਂ ਪੜ੍ਹਨ ਗਿਆ ਤਾਂ ਕਾਗਜ਼ ਥੱਲੇ ਨਿਕਲਿਆ ਜਿਹੜਾ ਉਹਨੇ ਟਰਾਂਸਲੇਟ ਕੀਤਾ ਸੀ। ਉਹਨੇ ਇੱਦਾਂ ਕਿਹਾ, ਕਹਿੰਦੀ ਢਿੱਲੋਂ ਸਾਹਿਬ, ਮੈਂ ਕਿਹਾ ਮੈਡਮ ਸਾਹਿਬ ਨਾ ਕਹੋ, ਮੈਂ ਤਾਂ ਤੁਹਾਨੂੰ ਅੱਧੀ ਉਮਰ ਦਾ। ਕਹਿੰਦੀ ਮੈਂ ਤੁਹਾਨੂੰ ਆਪਦਾ ਗੁਰੂ ਧਾਰ ਲਿਆ ਸੀ। ਮੈਂ ਕਿਹਾ ਮੈਂ ਤਾਂ ਬਹੁਤ ਛੋਟਾ ਤੁਹਾਡੇ ਤੋਂ। ਕਹਿੰਦੀ ਮੈਂ ਤੁਹਾਡੀ ਜਗ੍ਹਾ ਹੁੰਦੀ ਕੋਈ ਵੀ ਹੁੰਦਾ ਅਤੇ ਕੀ ਹੋਏ, ਕਹਿੰਦਾ ਕਿ ਮਾਫ਼ ਕਰਨਾ ਜੀ, ਸਾਡਾ ਕਾਗਜ਼ ਗੁਆਚ ਗਿਆ, ਜਾਂ ਮਾਫ਼ ਕਰਨਾ ਜੀ, ਸਾਡਾ ਵਰਕਾ ਹੈ ਨਹੀਂ, ਮੇਰੇ ਕੋਲ ਖਬਰ ਹੈ ਨਹੀਂ ਅਗਲੀ, ਇਹ ਕਿਵੇਂ ਤੁਹਾਡੇ 'ਚ ਆਈ। ਮੈਂ ਕਿਹਾ ਮੈਡਮ ਦੇਖੋ ਗੱਲ ਸੁਣੋ, ਰੇਡੀਓ 'ਤੇ ਲੋਕ ਆਵਾਜ਼, ਰੇਡੀਓ ਹੈ, ਰੇਡੀਓ ਟੀ ਵੀ ਦਾ ਫਰਕ ਦੱਸ ਰਿਹਾ। ਹੁਣ ਮੈਂ ਲੇਟ ਹੋ ਜਾਣਾ ਅੱਜ, ਆਪਣੀ ਚੀਜ਼ ਮੇਰਾ ਚਿੱਤ ਨਹੀਂ ਕਰਦਾ ਇੱਥੋਂ ਜਾਣ ਨੂੰ। 5:30 ਵਜੇ ਮੇਰੀ ਟੋਕ ਹੈ ਰੇਡੀਓ ਤੋਂ, ਅੱਜ ਰਿਕਾਰਡ ਸ਼ੁਦਾ ਹੈ, ਪਹਿਲਾਂ ਰਿਕਾਰਡਡ ਹੈ। ਉਹਦਾ ਆਪ ਗਵਾਏ ਸੇਵਾ ਕਰੇ ਤਾਂ ਛਪਾਏ ਮਾਨ ਗੁਰੂ ਅੰਗਦ ਦੇਵ ਜੀ ਦਾ ਗੁਰਪੁਰਬ, ਉਹਦੇ ਸੰਬੰਧ 9 ਮਿੰਟ ਦੀ ਟੋਕ ਹੈ। ਮੈਂ ਘਰਦੇ ਨੂੰ ਕਹਿੰਦਾ ਮੈਂ ਕਿਹਾ ਰਿਕਾਰਡ ਕਰ, ਰਿਕਾਰਡਡ, ਮੇਰਾ ਬੇਟਾ ਬਹੁਤ ਅੱਛਾ ਰਾਈਟਰ ਹੈ,
ਪ੍ਰੋਫੈਸਰ ਅੰਗਰੇਜ਼ੀ ਦਾ ਪ੍ਰੋਫੈਸਰ ਸੁਰੀਪ ਸਿੰਘ ਢਿੱਲੋਂ ਇਹਨਾਂ ਦਾ ਟੂਰ ਸਾਹਿਬ ਦਾ ਦਿੱਲੀ ਹੈ ਉਹ ਸਾਰੇ ਕੰਮ ਕਰ ਔਰ ਨਿਊਜ਼ ਰੀਡਿੰਗ ਬਹੁਤ ਵਧੀਆ ਕਰ ਕਈ ਵਿਦੇਸ਼ੀ ਚੈਨਲਾਂ ਨਾਲ ਖਬਰਾਂ ਪੜ੍ਹਦਾ ਉਹ ਸਾਰਾ ਕੰਮ ਮੇਰਾ ਉਸ ਮਾਲ ਹੈ ਮੈਂ ਗੱਡੀ ਹੁਣ ਤਕਰੀਬਨ ਉਹਨੂੰ ਸੌਂਪ ਦਿੱਤੀ ਹੁਣ ਮੈਂ ਕਿਹਾ ਵੀ ਇੱਥੇ ਇੱਥੇ ਅੱਜ ਰਹਿਣਾ ਜ਼ਿਆਦਾ ਮੈਂ ਗੱਲ ਇਹ ਕਰ ਰਿਹਾ ਸੀ ਕਿ ਉਹਨੇ ਫਿਰ ਕਿਹਾ ਵੀ ਇਹ ਚੀਜ਼ ਕਿਵੇਂ ਆਈ ਮੈਂ ਕਿਹਾ ਮੈਂ ਗੱਲ ਕਰ ਰਿਹਾ ਸੀ ਰੇਡੀਓ ਦੀ ਰੇਡੀਓ 'ਤੇ ਤੁਸੀਂ ਆਪਣੀ ਆਵਾਜ਼ ਨਾਲ ਲੋਕਾਂ ਨੂੰ ਮੁਤਾਸਰ ਕਰਨਾ ਤੁਹਾਡੀ ਆਵਾਜ਼ ਰੇਡੀਓ ਬੜਾ ਸੂਦਿੰਗ ਮੀਡੀਆ ਦੇਖੋ ਟੈਲੀਵਿਜ਼ਨ ਤੁਸੀਂ ਦੇਖ ਰਹੇ ਹੋ ਇੱਕ ਤਾਂ ਤੁਸੀਂ ਕੰਮ ਛੱਡਿਆ ਆਪਣਾ ਠੀਕ ਹੈ ਨਾ ਕਈ ਵਾਰੀ ਬੀਬੀਆਂ ਦੀਆਂ ਬਾਹਲੀਆਂ ਸੀਰੀਅਲਾਂ ਦੀਆਂ ਸ਼ੌਕੀਨ ਆ ਨਾ ਜਾਂ ਸ਼ਾਇਕੀਨ ਹੈ ਉਹ ਦੋ ਲਫ਼ਜ਼ ਸ਼ੌਕੀਨ ਇਕੱਲਾ ਹੁੰਦਾ ਸ਼ਾਇਕੀਨ ਪਲੂਰਲ 'ਚ ਆ ਜਾਂਦਾ ਉਹਨਾਂ ਨੂੰ ਵਿਚਾਰੀ ਨੂੰ ਹੁਣ ਇਹ ਹੁੰਦਾ ਵੀ ਆਹ ਜਿਹੜਾ ਪਿੱਛੇ ਮਤਲਬ ਸੀਰੀ ਚੱਲ ਰਿਹਾ ਜੇ ਹੈ ਵਿੱਚ ਦੇਖਣ ਦੀ ਜਗ੍ਹਾ ਅਤੇ ਉਹ ਕਿਚਨ 'ਚ ਚਾਹੇ ਤੜਕਾ ਸੜ ਜਾਏ ਉਹਨਾਂ ਨੂੰ ਉੱਥੇ ਹੁੰਦਾ ਵੀ ਉਹ ਪੀਕ 'ਤੇ ਗੱਲ ਕੋਲ ਪਿੱਛੇ ਦੇਖੀ ਜਾਣਾ ਇਹ ਕੰਮ ਵੀ ਛੱਡੋ ਉੱਧਰ ਜੇ ਸਾਹਮਣੇ ਬੈਠੇ ਹੋ ਤਾਂ ਕੰਮ ਛੱਡ ਕੇ ਬੈਠੋ ਧਿਆਨ ਲਾਓ ਫਿਰ ਤੁਸੀਂ ਜਦੋਂ ਜੋ ਦੇਖ ਰਹੇ ਹੋ ਉਹਦਾ ਤੁਹਾਡੇ ਮਨ 'ਤੇ ਪ੍ਰਭਾਵ ਵੀ ਪੈ ਰਿਹਾ ਨੈਗੇਟਿਵ ਜਾਂ ਪੋਜ਼ੀਟਿਵ ਅੱਖਾਂ ਤੁਹਾਡੀਆਂ ਤਾਲੇ ਲੱਗੀਆਂ ਹੋਈਆਂ ਮਨ ਤੁਹਾਡਾ ਸੋਚ ਰਿਹਾ ਰੇਡੀਓ ਨੇ ਤੁਸੀਂ ਇਸ਼ਨਾਨ ਕਰਕੇ ਪਏ ਹੋ ਅੱਖਾਂ ਬੰਦ ਨੇ ਪੱਖਾ ਚੱਲ ਰਿਹਾ ਗਰਮੀਆਂ ਨੇ ਜਾਂ ਏਸੀ ਚੱਲ ਰਿਹਾ ਰੇਡੀਓ ਕੋਲ ਲੱਗਾ ਹੋਇਆ ਗੁਰਬਾਣੀ ਵਿਚਾਰ ਪ੍ਰੋਗਰਾਮ ਤੁਸੀਂ ਵਾਰਤਾ ਮੇਰੀ ਸੁਣ ਰਹੇ ਹੋ ਜਾਂ ਮੈਂ ਆਪਣੀ ਸੁਣ ਰਿਹਾ ਆਨੰਦ ਤੋ ਇਹ ਟੀ ਵੀ ਜਿਹੜਾ ਹੈ ਉਹ ਅੱਖ ਅਤੇ ਕੰਨ ਦਾ ਮੀਡੀਆ ਦੋਹਾਂ ਦਾ ਅਤੇ ਰੇਡੀਓ ਕੰਨ ਦਾ ਮੀਡੀਆ ਸੂਦਿੰਗ ਮੀਡੀਆ ਇਸੇ ਕਰਕੇ ਜਦੋਂ ਮੈਨੂੰ ਸੁਸ਼ਮਾ ਖਰਬੰਦਾ ਨੇ ਸਵਾਲ ਕੀਤਾ ਕਿ ਤੁਹਾਨੂੰ ਰੇਡੀਓ 'ਚੋਂ ਟੀ ਵੀ 'ਚੋਂ ਚੰਗਾ ਕਿਹੜਾ ਲੱਗਦਾ ਮੈਂ ਕਿਹਾ ਚੰਗੇ ਦੋਵੇਂ ਹੀ ਆ ਮਾਂ ਨੂੰ ਆਪਣੇ ਸਾਰੇ ਪੁੱਤ ਪਿਆਰੇ ਹੁੰਦੇ ਆ ਪਰ ਜਿਹੜਾ ਜੇਠਾ ਪੁੱਤ ਹੋਵੇ ਨਾ ਉਹਨੂੰ ਮਾੜਾ ਜਿਹਾ ਮਾਸਾ ਕੁ ਮੱਖਣੀ ਵੱਧ ਪਾ ਦਿੰਦੀ ਹੈ ਅਤੇ ਪਹਿਲਾਂ ਪਲੋਠੀ ਦਾ ਪੁੱਤ ਹੈ ਕਿਉਂਕਿ ਪੰਜਾਬੀ ਦੀ ਕਹਾਵਤ ਹੈ ਨਾ ਕਿ ਪੁੱਤ ਪਲੋਠੀ ਦਾ ਚੋਣਾ ਝੋਟੀ ਦਾ ਅਤੇ ਗੌਣਾ ਝੋਟੀ ਦਾ ਅਤੇ ਪੰਜਾਬੀ ਦੀਆਂ ਕਹਾਵਤਾਂ ਨੇ ਐਵੇਂ ਹੀ ਬਣੀ ਉਹ ਉਹਦਾ ਥੋੜ੍ਹਾ ਜਿਹਾ ਪਿਆਰ ਬਹੁਤ ਨੈਚੁਰਲੀ ਹੁੰਦਾ ਪਹਿਲਾਂ ਮੇਰਾ ਮੇਡਨ ਬੱਚਾ ਹਾਲਾਂਕਿ ਇਮਤਿਆਜ਼ ਨਹੀਂ ਕਰਨਾ ਚਾਹੀਦਾ ਕਿਸੇ ਚਾਹੇ ਲੜਕੀ ਹੋਵੇ ਉਹਨੂੰ ਵੀ ਪਾਲੋ ਪਰ ਬਸ਼ਰਤੇ ਕਿ ਉਹ ਫਸਟ ਹੋ ਮੇਰਾ ਪਹਿਲਾ ਪਿਆਰ ਮੈਂ ਉਹਨੂੰ ਕਿਹਾ ਰੇਡੀਓ ਹੈ ਟੀ ਵੀ ਬਾਅਦ 'ਚ ਆਇਆ ਉਹ ਜਿਹੜਾ ਸ਼ੇਅਰ ਹੈ ਬੀਬੀਆਂ ਬਾਰੇ ਜਾਂ ਮਾਂ ਬਾਰੇ ਮਾਂ ਬਾਰੇ ਮਾਂ ਕਿੱਡੀ ਉੱਚੀ ਉੱਚੀ ਹਸਤੀ ਹੈ ਹਿਫਾਜ਼ਤ ਹੁੰਦੀ ਹੈ ਸਾਰੇ ਤੋਂ ਸਭ ਦੀ ਹਿਫਾਜ਼ਤ ਹੁੰਦੀ ਹੈ ਪ੍ਰੋਟੈਕਸ਼ਨ ਲਾਖ ਤੁਮ ਆਪਣੇ ਗਿਰਦ ਲਾਖ ਤੁਮ ਆਪਣੇ ਗਿਰਦ ਹਿਫਾਜ਼ਤ ਕੀ ਲਕੀਰੇ ਖਿੱਚੋ ਆਪਣੇ ਆਪ ਨੂੰ ਮਹਿਫੂਜ਼ ਰੱਖਣ ਲਈ ਸਿਕਿਓਰ ਰੱਖਣ ਲਈ ਸੁਰੱਖਿਅਤ ਰੱਖਣ ਲਈ ਬਚਾਈ ਰੱਖਣ ਲਈ ਪ੍ਰੋਟੈਕਟ ਕਰਨ ਲਈ ਆਪਣੇ ਦੁਆਲੇ ਲੱਖ ਲਕੀਰਾਂ ਖਿੱਚ ਲਾ ਲਾਖ ਤੁਮ ਆਪਣੇ ਗਿਰਦ ਹਿਫਾਜ਼ਤ ਕੀ ਲਕੀਰੇ ਖਿੱਚੋ ਉਨਮੇ ਏਕ ਵੀ ਨਹੀਂ ਮਾਂ ਕੀ ਦੁਆਓਂ ਜੈਸੀ ਮਾਂ ਦੀ ਦੁਆ ਐਵੇਂ ਥੋੜ੍ਹੇ ਗੁਰੂ ਗ੍ਰੰਥ ਸਾਹਿਬ ਕਿਹਾ ਪੂਤਾ ਮਾਤਾ ਕੀ ਅਸੀਸ ਹੋਰ ਉਹਦੇ ਪਤਾ ਨਹੀਂ ਕਿਹਾ ਪੂਤਾ ਮਾਤਾ ਕੀ ਅਸੀਸ ਮਾਂ ਦੀ ਅਸੀਸ ਬਹੁਤ ਵੱਡੀ ਹੈ ਕਿਸੇ ਨੇ ਕਿਹਾ ਸੀ ਨਾ ਇੱਕ ਕਹਾਣੀ ਬਣੀ ਹੈ ਕਿ ਜਾਂ ਮਾਂ ਦਾ ਦਿਲ ਕੱਢ ਕੇ ਲੈ ਜਾ ਮੈਨੂੰ ਪਿਆਰ ਕਰਦਾ ਉਹ ਲੈ ਆਇਆ ਰਸਤੇ 'ਚ ਸਿੰਬੋਲਿਕ ਹੈ ਰਸਤੇ 'ਚ ਡਿੱਗ ਪਿਆ ਅਤੇ ਉਹ ਮਾਂ ਦਾ ਦਿਲ ਬੋਲਿਆ ਕਿਤੇ ਪੁੱਤਰ ਕਿਤੇ ਸੱਟ ਤਾਂ ਨਹੀਂ ਲੱਗੀ ਕਿੱਡਾ ਮੋਟਾ ਦਿਲ ਹਜ਼ਾਰ ਹਾਂ ਦਫਾ ਇਰਸ਼ਾਦ ਰੱਬਾਨੀ
ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮਾਂ ਦਾ ਹੀ ਜ਼ਿਕਰ ਆਉਂਦਾ, ਮਾਂ ਦਾ, ਮਾਂ ਦਾ ਦੋ ਤਿੰਨ ਤਰੀਕੇ ਨਾਲ ਆਉਂਦਾ। ਜਦੋਂ ਦੁਰਡਾ ਪੈਦਾ ਹੋਈ ਹੈ ਉਦੋਂ ਵੀ ਮਾਂ ਨੂੰ ਸੰਬੋਧਨ ਕੀਤਾ, ਜਦੋਂ ਖੁਸ਼ੀ ਆਈ ਹੈ ਉਦੋਂ ਵੀ ਮਾਈ ਮੈਂ ਧਨ ਪਾਇਓ ਹਰਨਾਮਾ, ਮਨ ਮੇਰੋ ਧਾਵਨ 'ਤੇ ਛੁਟਿਓ ਕਰ ਬੈਠੋ ਵਿਸ਼ਰਾਮ, ਮਾਈ ਮੈਂ ਧਨ ਪਾਇਓ ਹਰਨਾਮ। ਅਤੇ ਜਦੋਂ ਯਾਚਨਾ ਕੀਤੀ ਹੈ, ਗਾਈਡੈਂਸ ਮੰਗੀ ਹੈ, ਮਾਈ ਬਹੁਤ ਪ੍ਰੀਤਮ ਰਾਮ ਬਤਾਵੋ ਰੀ ਮਾਈ, ਕਵਨ ਗੁਣ ਪ੍ਰਾਣ ਪਟ ਮਿਲੋ ਮੇਰੀ ਮਾਈ, ਮੈਂ ਮੇਰੀ ਮਾਂ ਮੈਨੂੰ ਦੱਸ ਮੈਂ ਕਿਹੜੇ ਗੁਣਾਂ ਨਾਲ। ਤੋ ਮਾਂ ਦਾ ਬਹੁਤ ਵੱਡਾ ਦਰਜਾ ਹੈ। ਅੱਗੇ ਗੱਲ ਆਪਾਂ ਆਉਂਦੇ ਹਾਂ ਕਿ ਪੁਰਾਣੇ ਜ਼ਮਾਨੇ ਵਿੱਚ ਖਬਰਾਂ ਜਿਹੜੀਆਂ ਉਹ ਲਿਖ ਕੇ ਜਾਂਦੀਆਂ ਸੀ ਚਿੱਠੀ ਪੱਤਰ ਦੇ ਜ਼ਰੀਏ। ਹੁਣ ਉਹਦੇ ਢੰਗ ਚਿੱਤੇ ਬਦਲ ਗਏ। ਹੁਣ ਤੁਸੀਂ ਰੇਡੀਓ ਸੁਣਦੇ ਹੋ, ਟੀ ਵੀ ਦੇਖਦੇ ਹੋ, ਨੈੱਟ 'ਤੇ ਖਬਰਾਂ ਆਉਂਦੀਆਂ, ਜ਼ਰਾਏ ਬਹੁਤ ਵੱਧ ਗਏ। ਪਹਿਲਾਂ ਜਦੋਂ ਮੈਂ ਦੂਰਦਰਸ਼ਨ 'ਤੇ ਸ਼ੁਰੂ ਕੀਤਾ ਉਦੋਂ ਟੈਲੀ ਉਦੋਂ ਆਉਂਦਾ ਹੁੰਦਾ ਸੀ, ਉਹ ਜਿਹੜਾ PTI ਜਾਂ UNI, ਹੁਣ ਪਾੜ ਪਾੜ ਕੇ ਇੱਕ ਬੰਦਾ ਉਹ ਕਾਗਜ਼ ਦਿੰਦਾ ਹੁੰਦਾ ਸੀ। ਇਹ ਜਿਹੜਾ ਟੈਲੀਪ੍ਰੋਮਟਰ ਹੈ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸਦੇ। ਇੱਕ ਮਾਤਾ ਮੈਨੂੰ ਮਿਲੀ, ਮੈਨੂੰ ਕਹਿੰਦੀ ਜੱਫੀ ਪਾ ਕੇ, ਮੈਨੂੰ ਕਹਿੰਦੀ ਪੁੱਤ ਤੂੰ ਧੰਨ ਹੈ। ਮੈਂ ਕਿਹਾ ਮਾਤਾ ਮੈਂ ਕਿਹੜਾ ਕੋਈ ਅਵਤਾਰ ਹੈ। ਕਹਿੰਦੀ ਨਹੀਂ ਨਹੀਂ ਅਵਤਾਰ ਨਾਲੋਂ ਘੱਟ ਨਹੀਂ, 15 ਮਿੰਟ ਬੋਲਦਾ ਰਹਿੰਦਾ, ਜਗ੍ਹਾ ਜਗ੍ਹਾ ਦੀਆਂ ਖਬਰਾਂ ਸੁਣਨਾ, ਜ਼ਬਾਨੀ ਬੋਲੀ ਜਾਂਦਾ। ਉਹ ਮੈਂ ਕਿਹਾ ਮਾਤਾ ਤੇਰਾ ਮੈਂ ਭੁਲੇਖਾ ਲਾ ਦਿਆਂ, ਮੈਂ ਜ਼ਬਾਨੀ ਨਹੀਂ ਬੋਲਦਾ। ਉਹ ਜਿਵੇਂ ਉਹਦਾ ਗੀਤ ਹੈ ਨਾ, ਤੇਰੇ 'ਚ ਤੇਰਾ ਯਾਰ ਬੋਲਦਾ, ਹਾਲਾਂਕਿ ਕੋਈ ਬਾਹਲਾ ਚੰਗਾ ਗੀਤ ਨਹੀਂ ਇਹਨੂੰ ਮੈਂ ਮਿਲਦਾ। ਪੰਜਾਬ ਦੇ ਤਹਿਜ਼ੀਬੋ ਤਮੱਦਨ ਨੂੰ ਬਚਾਓ, ਕੁੜੀਆਂ ਦੇ ਕੰਟੈਕਸਟ ਵਿੱਚ ਕੁੜੀ ਮਰਨੀ ਮਰਜੂ ਪੰਜਾਬ ਦੀ, ਉਹ ਮਹਿੰਗਾ ਰਾਂਗਲਾ ਸੱਜਣ ਦਾ ਕਹਿ ਲੂ, ਮਾਹੀ ਤਾਂ ਕਹਿ ਲੂ, ਪ੍ਰੀਤਮ ਤਾਂ ਕਹਿ ਲੂ, ਪਿਆਰਾ ਤਾਂ ਕਹਿ ਲੂ, ਪਰ ਯਾਰ ਨਹੀਂ ਕਦੇ ਕਹਿੰਦੀ। ਇਟ ਇਜ਼ ਅ ਡੈਰੋਗੇਟਰੀ ਵਰਡ, ਚਲੋ ਯਾਰ ਪਾਲੇ ਹੋਏ ਨੇ, ਕਿੱਧਰ ਨੂੰ ਯਾਰ ਹੈ ਸਾਡਾ ਕਲਚਰ ਨਾ। ਇਹ ਤਾਂ ਮੈਂ ਵਕਤੀ ਸ਼ੋਹਰਤ ਲੈਣ ਲਈ ਜੋ ਗਾਗਾ ਹੈ, ਇੱਕ ਵੱਖਰਾ ਵਿਸ਼ਾ ਹੈ। ਮੈਂ ਬਹੁਤ ਸਾਰੇ ਵਿਸ਼ੇ ਟੱਚ ਕਰਦਾ ਰਹਿੰਦਾ ਉਹਨਾਂ ਦੇ ਵਿੱਚ। ਲਾਲ ਚੰਦ ਯਮਲਾ ਜੱਟ ਕੈਸਾ ਗਾ ਗਿਆ, ਜੰਗਲ ਦੇ ਵਿੱਚ ਖੂਹਾ ਲਵਾ ਦੇ ਵਿੱਚ ਪਵਾ ਦੇ ਡੋਰ, ਸਖੀਆ ਨਾਮ ਸਾਈਂ ਦਾ ਬੋਲ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਨੀਝਾਂ ਨਾਲਾ ਵੇਹਦੀ ਦੁਨੀਆ ਸਾਰੀ ਏ, ਕਣਕਾਂ ਜੰਮੀਆਂ ਗਿੱਠ ਗਿੱਠ ਲੰਮੀਆਂ, ਆਖਾਂ ਢੋਲ ਛਪਾਈ ਵਾਲੇ। ਉੱਥੇ ਜਾਣ ਕੇ ਉਹਨੇ ਕਿਹਾ, ਕਿਉਂਕਿ ਉਹ ਲੋਕ ਬੋਲੀ ਦੇ ਨੇੜੇ ਆ, ਸੜਕ ਮਾਝੇ 'ਚ ਕਈ ਲੋਕ ਸੜਕ ਕਹਿੰਦੇ ਆ, ਪੜ੍ਹੇ ਲਿਖੇ ਉਹ ਲੋਕ ਜੀਵਨ ਦੇ ਲਾਗੇ ਹੈ, ਲਾਗੇ ਲਿਆਉਣੇ ਤਾਂ ਤੁਹਾਨੂੰ ਕਈ ਕੁਛ ਕਰਨਾ ਪਈ। ਹੁਣ ਇੱਕ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ 'ਚ, ਸੁਖਮਨੀ ਸਾਹਿਬ 'ਚ ਆਉਂਦਾ, ਕਾਂਖੀ ਏਕੇ ਦਰਸ ਤੁਹਾਰ, ਕਾਂਖੀ ਕੋਈ ਵਰਡ ਨਹੀਂ, ਇਹ ਲਫਜ਼ ਹੈ ਆਕਾਂਖਸ਼ਾ ਹਿੰਦੀ ਦਾ, ਅਤੇ ਜੇ ਇਹਨੂੰ ਸ਼ੁੱਧ ਕਰਨਾ ਹੋਵੇ ਤਾਂ ਮਹੱਤਵ ਆਕਾਂਖਸ਼ਾ। ਹੁਣ ਜੇ ਗੁਰੂ ਸਾਹਿਬ ਨੂੰ ਉੱਪਰੋਂ ਤੋਲ ਆਉਂਦਾ ਕਵਿਤਾ ਦਾ, ਜੇ ਉਹਨੂੰ ਉਹ ਤੋਲ ਵੱਧ ਘੱਟ ਜਾਂਦਾ, ਫਿਰ ਜੇ ਉਹਨੂੰ ਕਹਿੰਦੇ ਆਕਾਂਖਸ਼ਾ ਏਕੇ ਦਰਸ ਤੁਹਾਰੋ ਨਾਨਕ ਉਨ ਸੰਗ ਮੋਹਿ ਉਧਾਰੋ, ਤਾਂ ਤੋਲ ਮੀਟਰ ਬਦਲ ਜਾਂਦਾ ਸੀ। ਉਹਨਾਂ ਨੇ ਇੱਕ ਲਫ਼ਜ਼ ਕੱਢਿਆ, ਰਾਈਟਰ ਨੂੰ ਔਰ ਪੋਇਟ ਨੂੰ ਔਰ ਮੁਸੰਨਿਫ ਨੂੰ ਅਦੀਬ ਨੂੰ ਇਹ ਹੱਕ ਹਾਸਲ ਹੁੰਦਾ ਹੈ ਕਿ ਉਹ ਆਪਣੇ ਮੁਤਾਬਕ, ਲੋੜ ਮੁਤਾਬਕ, ਰਿਕੁਆਇਰਮੈਂਟ ਨਵਾਂ ਲਫ਼ਜ਼ ਕੱਢ ਸਕੇ। ਇਸ ਕਰਕੇ ਉਹਨਾਂ ਨੇ ਕਾਂਖੀ ਸ਼ਬਦ ਬਣਾਇਆ, ਕਾਂਖੀ ਏਕੇ ਦਰਸ ਤੁਹਾਰੋ ਨਾਨਕ ਉਨ ਸੰਗ ਮੋਹਿ ਉਧਾਰੋ। ਤੋ ਬੋਲੀ ਉਹ ਜਿਹੜੀ ਲੋਕ ਜੀਵਨ ਦੇ ਨੇੜੇ ਹੋਣ। ਫਿਰ ਮੈਂ ਜਰਨਲਿਜ਼ਮ ਧਾਰੀ, ਆਪਾਂ ਸਾਰੇ ਉਹ ਲੋਕ ਬੈਠੇ ਹਾਂ, ਦੋ ਕਿਸਮ ਦਾ ਜਰਨਲਿਜ਼ਮ ਹੈ, ਇੱਕ ਪ੍ਰਿੰਟ ਮੀਡੀਆ, ਇੱਕ ਇਲੈਕਟ੍ਰੋਨਿਕ ਮੀਡੀਆ। ਇਲੈਕਟ੍ਰੋਨਿਕ ਮੀਡੀਆ ਤੁਸੀਂ ਜਾਣਦੇ ਹੋ ਜ਼ਮਾਨਾ ਇਹਦਾ ਕੁਝ ਜ਼ਿਆਦਾ, ਹਾਲਾਂਕਿ ਅਖਬਾਰਾਂ 'ਚ ਲੋਕ ਬਹੁਤ ਪੜ੍ਹਦੇ ਨੇ, ਐਸੀ ਗੱਲ ਨਹੀਂ, ਪਰ ਰੇਡੀਓ ਟੈਲੀਵਿਜ਼ਨ 'ਤੇ ਫਾਸਟਲੀ ਖਬਰ ਤੁਹਾਡੇ ਤੱਕ ਪਹੁੰਚਦੀ ਹੈ। ਉਹਦੇ ਵਿੱਚ ਵੀ ਫਿਰ ਦੋ ਵਰਗ ਨੇ,
प्रिंट मीडिया एक वर्नैकुलर प्रेस है, एक दूसरी प्रेस है जी अंग्रेजी प्रेस इंटरनेशनल, एक नैशनल देसी है, एक और जो भी पंजाबी है देसी। और ये देखना कि जेडे चैनल्स ने वो की करते हैं, उनका कंपीटिशन लगा हुआ है। तुसी कई बार देखो, मैं बहुत बारी देखे एक चैनल पर जी खबर आ रही है ना, वो पता नहीं की मंत्र मार दिया, दूजा चैनल आदि चलती होंगी है, वह तीजे से उ चौथे से उन्हें जो कंपनी फिर सनसनी खेज खबर बना के पेश करना, बहुत सेंसेशनल सेंसेशनल और ऐसी जो लोगों पारा भी पै जाए तो भी परवाह नहीं करते, ही तो रब रखा देश का। सरकारी मीडिया हाले इन्ना कुंडा जरूर है कि तुसी कभी ये नहीं कहते कि अलीगढ़ में हिंदू तो मुसलमानों में फसाद है, ध्यान ध्यान दो इस गल गौर धर्म गल कहे अलीगढ़ उत्तर प्रदेश के अलीगढ़ शहर में अज अचानक दो फिरकों विचाले वो अपने आप डिस्टा भी उसे मुसलमानों की आबादी ज़्यादा तो हिंदू भरा भी है और मोटे सिख भी है वो पता लग जाता, पर जे तुम ये जरा देना होंगे ना क्लीयरली भी हिंदुओं तो मुसलमानों जो है वो जो बल्दी से तेल पाने वाला काम मीडिया करता है, जो मीडिया का काम अग न बुझा है ना कि सेंसेशनल तरीके। अच्छा दूसरा, सरकारी मीडिया के हाले तक एक कंट्रोल है कि कभी बलात्कार की खबर को मिर्च मसाले ला के पेश नहीं किया, बिल्कुल सानू सख्त डूज एंड डोंट्स में लिखा हो, किसी धर्म को उभारना तो किसी को थोड़ा जहा घट स्थान देना ये नहीं, बराबर खबर की दर्जाबंदी करते हुए इंटरनेशनल खबर पहला आती है, नैशनल खबर दूसरे नंबर पर आदि है, प्रांत खबर तीसरे नंबर पर आदि है, या तो फिर सुबह जब चंडीगढ़ तो पढ़ते हैं प्रदेशिक समाचार हो मनोरंजन दबर आदि है, लास्ट स्पोर्ट्स दी और होर दसा जब तुम खबर पढ़ रहे हो एक तुम खुशी की खबर पढ़ी है ना ही आई किसी के चलाने की उतने को थोड़ा हस रहा है, फिर थोनों यू हैव टू बी सीरीन एंड कटे सॉरी थोड़ा जहा थोनों आपके हाव भाव एक बॉडी लैंग्वेज है ना आम तुम समझो थोड़ा जो जहाँ तुम मतलब कहते ना जो गुआढ़ी का मूँह लाल है तो आपका नहीं चपेड़ा वर्ग ही कर लो, वो खबर वर्गे हो जाओ उस खबर के रंग चरंगे जाओ ताकि ये पता लगे भी इस बंदे में इन्ना ही दर्द है, इन्ना ही इन्हों दुख है इस गल का, ये उस खबर के रंग चरंगिया हुआ खबर पढ़ रहा या पढ़ रहे हैं। एक लास्ट मिनट खबर की थोड़ा गल दसा, कई बार ये होता है पढ़ते पढ़ते तो खबर आ जाती है बड़ा पंगा पैंदा, उदो टैलीप्रॉम्प्टर नहीं सी चलिया, मैं उस माता ये दसिया कि मैं गल बच्चे छड़ गया, मैं कहा माता साढ़े को पहला एक होंगे सी आ कागज़ है ना ये दो इदा जिदा रेल की लाइन होंगी है दो लाइन होंगे इन बिटवीन जिदा अध्यात्मक लफ्ज़ है वो लम्मा है ये रूहानी छोटा है, लफ्ज़ तो दो है ना रूहानी अध्यात्मक या साइंस के विज्ञान वो लम्मा है वो अध्यात्मक थोड़ा जहा गाह निकल गया, वो दो लाइनों के बीच में जो लफ्ज़ ने वो ही थोड़े सामने आने हैं, अध्यात्मक चो कुछ लफ्ज़ कटे जाएंगे जो बाहर आ गए, ये पहला होंगे सी सिलसिला हूँ नहीं, हूँ कंप्यूटराइज सिस्टम है और इन्ना वधिया सिस्टम है, मैं दस्या मैं क्या माता सुन जरा भाग दूर कर दी
ਤੇ ਤੂੰ ਮੈਨੂੰ ਆਸ਼ੀਰਵਾਦ ਦੇ ਕੇ ਜਾ, ਮੈਂ ਚੇਲਾ ਹਾਂ ਗੁਰੂ ਜੀ ਤੇਰਾ। ਐਟ ਏ ਟਾਈਮ ਸਾਡੇ ਸਾਹਮਣੇ ਇੱਕ ਕੈਮਰਾ ਜਿਹੜਾ ਉਹਦੇ ਨਾਲ ਇੱਕ ਪੱਟੀ ਲੱਗੀ ਹੋਈ, ਉਹਦੇ 'ਤੇ ਐਟ ਏ ਟਾਈਮ 6 ਲਾਈਨਾਂ ਹੁੰਦੀਆਂ, ਜਿੱਦਾਂ ਕੱਕਾ ਰਾਣਾ ਕਰ ਲਿਖਿਆ ਇੱਦਾਂ ਹੁੰਦਾ ਇੱਦਾਂ। ਅਤੇ 6 ਲਾਈਨਾਂ ਕਾਲੀ ਸਕਰੀਨ 'ਤੇ ਚਿੱਟੇ ਅੱਖਰ ਆਉਂਦੇ ਨੇ, ਕਿੰਨਾ ਵਧੀਆ ਕੰਮ ਹੈ, ਕਾਲੇ 'ਤੇ ਚਿੱਟਾ ਉਭੜ ਗਿਆ। ਬਸ ਇੰਨੀ ਗੱਲ ਹੈ ਕਿ ਉਹ ਬੜੀ ਬੇਵਫਾ ਜੀ ਚੀਜ਼ ਹੈ, ਕੰਟਰੋਲ ਉਹਨੂੰ ਆਪਣੇ ਹੱਥ 'ਚ ਹੈ। ਹੁਣ ਕਿਤੇ ਲਿਖਿਆ ਸਿੰਘ, ਸਿੰਘ ਦਾ ਮਤਲਬ ਜਦੋਂ ਮੈਂ ਪੜ੍ਹਦਾ ਸੀ ਮਨਮੋਹਨ ਸਿੰਘ ਨੇ ਕਿਹਾ ਤਾਂ ਕੀ ਹੋਇਆ ਤੂੰ ਗੁੱਸਾ ਜੇ, ਤੁਹਾਡੇ ਮੂਹਰੇ ਫਲੋਰ ਮੈਨੇਜਰ ਹੁੰਦਾ ਉਹ ਇੱਦਾਂ ਕਰਦਾ, ਆਪਣੇ ਆਪ ਵੀ ਪਤਾ ਹੁੰਦਾ ਉਹਦਾ ਇੱਕ ਪੁਆਇੰਟ ਲੱਗਾ ਹੁੰਦਾ, ਉਹਨੂੰ ਤੁਸੀਂ ਉੱਥੇ ਜਾਣਾ, ਉਹ ਖਬਰ ਖੜੀ ਹੋਈ। ਜੇ ਮਾੜਾ ਮੋਟਾ ਤੁਹਾਡੇ ਕਿਤੇ ਹੜਬੜਾਹਟ ਤੇਜ਼ ਨਿਕਲ ਗਿਆ ਨਾ ਤਾਂ ਸਾਰੀਆਂ ਖਬਰਾਂ ਨਿਕਲਦੀਆਂ, ਫਿਰ ਉੱਥੇ ਥੋੜ੍ਹਾ ਜਲੂਸ ਨਿਕਲ, ਫਿਰ ਨਿਕਲੀਆਂ ਖਬਰਾਂ, ਫਿਰ ਬੈਠੇ ਤੁਸੀਂ ਟੱਲ ਕਰਤਾ। ਇਸ ਕਰਕੇ ਯੂ ਹੈਵ ਟੂ ਬੀ ਵੈਰੀ ਕੇਅਰਫੁਲ। ਮੈਂ ਉਸ ਸਮੇਂ ਦੀ ਗੱਲ ਦੱਸਦਾ ਜਦੋਂ ਹਾਲੇ ਟੈਲੀਪ੍ਰੌਂਪਟਰ ਨਹੀਂ ਸੀ ਚੱਲਿਆ, ਸਰਦਾਰ ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ ਅਤੇ ਮੈਨੂੰ ਖਬਰ ਫੜਾਈ ਉਹਨਾਂ ਨੇ, ਲਾਸਟ ਖਬਰ ਸੀ ਉਹ, ਔਰ ਮਿੰਟ ਰਹਿੰਦਾ ਸੀਗਾ ਪਾਉਣਾ, ਉਹਨਾਂ ਨੇ ਇੱਦਾਂ ਇਸ਼ਾਰਾ ਕਰ ਦਿੱਤਾ ਸੀ ਵੀ ਇਹ ਖਬਰ ਜ਼ਰੂਰ ਪੜ੍ਹਨੀ, ਇਟ ਮਸਟ ਗੋ। ਉਹ ਲਿਖ ਕੇ ਪਹਿਲਾਂ, ਹੁਣ ਤਾਂ ਹੁਣ ਇੱਕ ਹੋਰ ਸਿਸਟਮ ਹੈ, ਜਿਹੜੀ ਖਬਰ ਅੱਗੇ ਲਿਖਦੇ ਸੀ ਇੱਦਾਂ ਇੱਦਾਂ ਕਰਕੇ ਨਾ PAGE ਡਰੋਪ ਪੇਜ ਨੰਬਰ 9, 10, 11 ਅੱਗੇ ਅੱਗੇ ਲਿਖ ਕੇ ਉਹਨੇ ਐਂ ਕਰੀ ਜਾਣਾ ਵੀ ਆਹ ਕੱਢ ਦਿੱਤੇ ਨੇ ਪੇਜ, ਉਹ ਮੈਂ ਥੱਲੇ ਕੱਢਣੇ। ਹੁਣ ਕੀ ਕਰਦੇ ਆ, ਉਹ ਉੱਤੋਂ ਹੀ ਕੱਢ ਦਿੰਦੇ ਆ, ਯਾਨੀ ਜਿਹੜੇ ਉੱਤੋਂ ਨਾ ਕੰਮ ਸੌਖਾ ਹੋਵੇ ਉੱਪਰੋਂ ਹੀ ਕੱਢ ਦਿੰਦੇ ਆ, ਸਾਡੇ ਕੋਲ ਉਹ ਪੇਜ ਨਹੀਂ ਆਉਂਦਾ ਸਾਹਮਣੇ, ਉਦੋਂ ਨਹੀਂ ਸੀ ਇੱਦਾਂ। ਉਹ ਪੰਜਾਬ 'ਚ ਦਹਿਸ਼ਤਗਰਦੀ ਸੀ ਔਰ ਬੜੀ ਕੋਈ ਜ਼ਰੂਰੀ ਖਬਰ ਸੀ, ਉਹ ਵਾਈਂਡ ਅਪ ਦਾ ਇਸ਼ਾਰਾ ਕਰ ਸਕੂ ਤਦ ਨੂੰ ਖਬਰ ਆ ਗਈ। ਉਹ ਹੜਬੜਾਹਟ 'ਚ ਜਿਹੜਾ ਟਾਈਪ ਕਰ, ਉਦੋਂ ਦੂਜੇ ਟਾਈਪਰਾਈਟਰ ਹੁੰਦੇ ਸੀ ਆਉਂਗਲਾਂ ਨਾਲ ਚੱਲਣ ਵਾਲੇ, ਸੁੱਚਾ ਸਿੰਘ ਇੱਕ ਹੁੰਦਾ ਸੀ ਸਾਡੇ, ਉਹ ਮੈਂ ਤਾਂ ਸੁੱਚਾ ਸਿਆਂ ਤੂੰ ਤਾਂ ਝੂਠਾ ਸਿੰਘ ਹੀ। ਉਹਨੇ ਖਬਰ ਟਾਈਪ ਕੀਤੀ ਜਦੋਂ ਮੈਨੂੰ ਫੜਾਉਣ ਲੱਗੇ ਤੂੰ ਸਾਹਿਬ, ਮੈਂ ਤਾਂ ਫੜਦੇ ਫੜਦੇ ਤੇ ਨਾ ਉਦੋਂ ਮੈਂ ਉਸੇ ਗੱਲ ਨਾਲ ਜੁੜ ਗਈ ਆ ਪਹਿਲੀ ਵਾਰੀ ਨਾਲ, ਹਾਜ਼ਰ ਦਿਮਾਗ ਤੁਹਾਡਾ ਚਾਹੀਦਾ। ਜਦੋਂ ਫੜਾ ਲਿਆ ਸੀ ਤਾਂ ਉੱਤੇ ਲਿਖਿਆ ਸੀ ਪੰਜਾਬ ਦੇ ਮੁੱਖ ਸੰਤਰੀ ਸ਼੍ਰੀ ਬੇਅੰਤ ਸਿੰਘ ਨੇ ਅੱਜ ਥੰਨਾ ਵਿੱਚ, ਉਹ ਖੰਨੇ ਦੀ ਜਗ੍ਹਾ ਉਹਦੇ ਉੱਤੇ ਵੀ ਪਾ ਗਿਆ ਉਸੇ ਤਾਈ, ਅਤੇ ਉੱਧਰੋਂ ਸੰਤਰੀ ਪਾ ਗਿਆ, ਜਾਣ ਕੇ ਨਹੀਂ ਪਾਇਆ ਉਹਨੇ, ਉਹ ਦੌੜ ਜੋ ਲੱਗੀ, ਦੌੜ ਕੇ ਤਾਂ ਬੰਦਾ ਉਹਨੂੰ ਸਾਹ ਚੜ੍ਹਿਆ। ਉਹਨੇ ਜਦੋਂ ਮੈਨੂੰ ਫੜਾਇਆ ਮੈਂ ਦੇਖ ਰਿਹਾ, ਮੈਂ ਨਾਲੇ ਉਹਨੂੰ ਪੈਨ ਨਾਲ ਗੋਲ ਕਰ ਲਿਆ ਦੋਨਾਂ ਨੂੰ, ਫਿਰ ਮੈਨੂੰ ਦਿਖਾਊਂਗਾ ਬਾਦਸ਼ਾਹ। ਮੈਂ ਬੜੇ ਇਤਮਿਨਾਨ ਨਾਲ ਪੜ੍ਹਿਆ ਪੰਜਾਬ ਦੇ ਮੁੱਖ ਮੰਤਰੀ ਸਹਾਫ ਬੇਅੰਤ ਸਿੰਘ ਨੇ ਅੱਜ ਖੰਨਾ ਨੂੰ ਪੜ੍ਹਾ, ਮੈਂ ਤਾਂ ਸੁੱਚਾ ਸਿੰਘ ਅੱਜ ਕੀਤਾ। ਫਿਰ ਭਾਅ ਜੀ ਮਾਫ਼ੀ ਮੰਗ ਸਕਦਾ ਮੈਂ, ਹੁਣ ਦੱਸੋ ਮੈਂ ਕੀ ਕਰਦਾ, ਮੈਂ ਕਿਹਾ ਤੇਰਾ ਕੋਈ ਜ਼ਰੂਰ ਨਹੀਂ, ਆਖੋ ਕਾ ਨਾ ਕਸੂਰ ਥਾ, ਵੀ ਤੂੰ ਤੁਹਾਨੂੰ ਸੁਣਾਈ ਵੀ ਜਾਵਾਂ ਮਾਰੋ ਬੇਟਾ, ਆਖੋ ਕਾ ਨਾ ਕਸੂਰ ਥਾ ਨਾ ਦਿਲ ਕਾ ਕਸੂਰ ਥਾ, ਆਇਆ ਜੋ ਮੇਰੇ ਸਾਹਮਣੇ ਮੇਰਾ ਗਰੂਰ ਥਾ। ਉਹ ਇਸ ਤਰ੍ਹਾਂ ਸੰਭਾਲਣਾ ਪੈਂਦਾ ਹੈ,